कर करेगा और रोड़े किसी अर्ज किए कि जिस तरह पास जिन 30 साल हो गए हैं आज तक कुछ कायम नहीं और उन्होंने अगर पद लिया है कि मैं अपने आखिरी दम तक प्रभु यीशु में प्रभु यीशु मसीह की सेवा में बने रहना है। बोलो सारे हालेलुया। और आज तक मैं तेरी प्रार्थना करनी है कि पिता परमेश्वर ने उन तक संभालिया बाकी का जीवन जितना भी प्रभु ने दिता है वो प्रभु हो गए। सो तो महान परमेश्वर की कृपा करने वाला दयालु है वफादार आइए असं देखा कि प्रभु बात कलाम पिछों मरकुस दी 16 बार जो 16 बजे बड़े ध्यान ना सुनना है। बोलो सारे हालेलुया हालेलुया। कितने टाइम पे आई कितने कुछ ने पत्नी का क्या भाई सारे तो किधर ही करना है चलो क्या सारे कुछ ने प्रभु का धन्यवाद। सो एक खुशियां प्रकटा सात प्रभु की प्रभु दिल दिया ने चलो और मैं उस आपका सुखिता का ग्रहण करता और नाम करे बप्पा बिल्कुल की करे बप्पा प्रभु ने बहुत सारे वचन मेरे जीव मन छुपाए मेरे में तोड़ना साझे करने पर समा बिल्कुल काटे बहुत सारी गलत पढ़ना चाहती है लेकिन बड़े ध्यान के नाल इन्हें सुनना है। बोलो सारे हालेलुया हालेलुया ਇਹਨਾਂ ਦੇਖਾ ਕਰੇ ਕਿ ਨਾ ਬਹੁਤ ਜੋ ਗੱਲ ਬੱਪੇ ਦੀ ਆਉਂਦੀ ਹੈ ਤੇ ਕਹਿੰਦੇ ਕਿ ਜੋ ਬਹੁਤ ਸਾਰੇ ਲੋਕ ਬੱਪਾ ਲੈਣ ਤੋਂ ਭੱਜਦੇ ਨੇ ਉਹ ਬੱਪਾ ਲੈਣਾ ਨਹੀਂ ਚਾਹੁੰਦੇ। ਕਈ ਲੋਕ ਸਮਝਦੇ ਨੇ ਅੰਧ ਵਿਸ਼ਵਾਸ ਵਾਲੇ ਲੋਕ ਪਰਮੇਸ਼ਵਰ ਦੇ ਵਿਰੋਧੀ ਲੋਕ ਉਹ ਇਸ ਗੱਲ ਕਹਿੰਦੇ ਕਿ ਇਹਦੀ ਧਰਮ ਪਰਿਵਰਤਨ ਕਰਦੇ ਕੀ ਕਰਦੇ ਨੇ ਅਗਰ ਮੈਂ ਬੱਪਾ ਲੈ ਲਿਆ ਤੇ ਮੇਰਾ ਕੀ ਹੋ ਜਾਏਗਾ ਧਰਮ ਬਦਲ ਜਾਏਗਾ मेरा की बढ़ेगा धर्म बदल जाएगा। लेकिन याद रखो प्यारे आज मैं तुम्हें दसांगा बापा लैन के नाल धर्म नहीं बदलता। असल च लोगों को धर्म का पता नहीं कि लोग नशा करते शराब पीते है ना एक मोबाइल शराब हो कहोगे की कहोगे शराब बोलो पता सारे नहीं है की कहोगे शराब। लेकिन जो उस बोतल को बंदा पी लेता है फिर उन की कहोगे दुद्ध में की कहोगे शराब कहोगे शराबी। मैं नहीं बोलूँ समझदा कि मतलब मैं जान गया कि तुम समझ दी होगा जो एक बोतल में भी शराब पी हुए उन भी कहते ने शराब। लेकिन जो उस को पी लेता है तो उन भी कहते ने शराबी। इसी तरह धर्म परमेश्वर है जो परमेश्वर साढ़े दिल के अंदर आ जाता है असि धर्म नहीं बल्कि की बन जाते हैं धर्मी बन जाते हैं। बोलो सारे हालेलुया हालेलुया। उस धर्म को पाने के लिए अपने आप को धर्मी बनाने के लिए यारो बप्पा लेना बहुत जरा दिल चा करे तो बप्पा लवे और जो बप्पा लेने तो प्यारो अगर असि जिन्हें मर्जी धर्म के काम कर लिए कई लोग धर्म के कमर पानी पिलाना सेवा करनी दान देना लंगर चलाना ये दिल भी धर्म का काम करते हैं परमेश्वर वालों आगे है धर्म का परमेश्वर और परमेश्वर के वालों क्या होया हुक्म असि धर्म के काम करते हैं भाव कि परमेश्वर के कहे हुए प्रमाण करते हैं। लेकिन याद रखो जब तक असि बापा नहीं लेते जिन्हें मर्जी परमेश्वर के काम करी जाइए उसका कोई लाभ नहीं है कोई फायदा नहीं है। जब असि बापा लेते हैं उस समय साडा परमेश्वर के घर की होंदा है जन्म होंदा है जो दिखो की होंदा है जन्म होंदा है। जो जन्म हो जाता है इस तरह 30 साल हो गए जिन्हें प्रभु बचाया बापा लिया और प्रभु की सेवा में बोलो सारे हालेलुया हालेलुया हालेलुया। और जो बापा लिया जाता है या बापा दिता जाता है
ਬਪਤਿਸਮਾ ਪਾਣੀ ਵਿੱਚ ਦਿੱਤਾ ਜਾਂਦਾ ਹੈ। ਜੋ ਕਿ ਬਲਕਿ ਦਿੱਤਾ ਜਾਂਦਾ ਹੈ ਪਾਣੀ ਵਿੱਚ ਦਿੱਤਾ ਜਾਂਦਾ ਹੈ। ਪ੍ਰਭੂ ਯੇਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਹੁਕਮ ਦਿੱਤਾ ਮੱਤੀ ਦੀ 28 ਬਾਬ ਵਿੱਚ ਜਾਓ ਜਾ ਕੇ ਉਹਨਾਂ ਨੂੰ ਸਾਰੀਆਂ ਕੌਮਾਂ ਨੂੰ ਕੀ ਕਰੋ ਚੇਲੇ ਬਣਾਓ, ਜੋ ਕਿ ਮਨੁੱਖਾਂ ਦੀਆਂ ਬਣਾਈਆਂ ਹੋਈਆਂ ਕੌਮਾਂ ਨੇ। ਪ੍ਰਭੂ ਯੇਸ਼ੂ ਮਸੀਹ ਨੇ ਉਹਨਾਂ ਨੂੰ ਅਧਿਕਾਰ ਦਿੱਤਾ, ਉਹਨਾਂ ਨੂੰ ਹੁਕਮ ਲਾਇਆ, ਉਹਨਾਂ ਨੂੰ ਇਹ ਸਿਫਾਰਿਸ਼ ਕੀਤੀ ਕਿ ਜਾਓ ਜਾ ਕੇ ਸਾਰੀਆਂ ਕੌਮਾਂ ਨੂੰ, ਕਿਉਂਕਿ ਇਹ ਤਾਂ ਹੁਣ ਮਨੁੱਖਤਾ ਵਿੱਚ ਜਾਤੀਵਾਦ ਵਿੱਚ ਵੰਡੇ ਗਏ ਨੇ, ਪਰ ਹੁਣ ਕੀ ਕਰੋ ਤੁਸੀਂ ਸਾਰੀ ਕੌਮਾਂ ਨੂੰ ਜਾਤੀ ਕਰੋ ਚੇਲੇ ਬਣਾਓ, ਕੀ ਕਰੋ ਚੇਲੇ ਬਣਾਓ, ਔਰ ਚੇਲੇ ਬਣਾਉਣ ਦੇ ਨਾਲ ਨਾਲ ਕੀ ਕਰੋ ਉਹਨਾਂ ਨੂੰ ਪਿਤਾ ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਕੀ ਕਰੋ ਜੋ ਤੁਸੀਂ ਕੀ ਕਰੋ ਬਪਤਿਸਮਾ ਦਿਓ, ਔਰ ਉਹਨਾਂ ਨੂੰ ਸਿਖਾਓ ਜਿਹੜੀਆਂ ਗੱਲਾਂ ਦਾ ਹੁਕਮ ਦਿੱਤਾ, ਉਹਨਾਂ ਨੂੰ ਸਿਖਾਓ। ਪਿਆਰੇ ਭੈਣ ਭਾਈਓ, ਯੇਸ਼ੂ ਮਸੀਹ ਦੇ ਵੱਲੋਂ ਇਹ ਹੁਕਮ ਹੈ ਬਪਤਿਸਮਾ, ਉਹਨਾਂ ਨੂੰ ਚੇਲੇ ਬਣਾਓ। ਪਵਿੱਤਰ ਬਾਈਬਲ ਵਿੱਚ ਕਿਤੇ ਨਹੀਂ ਲਿਖਿਆ ਕਿ ਜਾ ਕੇ ਤੁਸੀਂ ਈਸਾਈ ਬਣਾਓ ਜਾਂ ਸਿੱਖ ਬਣਾਓ ਜਾਂ ਮੁਸਲਮਾਨ ਬਣਾਓ ਜਾਂ ਹਿੰਦੂ ਬਣਾਓ, ਉਹਨੇ ਲਿਖਿਆ ਬੋਲੋ ਨਹੀਂ। ਲੇਕਿਨ ਲੋਕ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਮਹੱਤਵ ਦਿੰਦੇ ਨੇ, ਕਈ ਵਾਰੀ ਲੋਕਾਂ ਨੂੰ ਧਰਮ ਪਰਿਵਰਤਨ ਕਰਾਉਂਦੇ ਨੇ। ਮੈਂ ਕਈ ਵਾਰੀ ਕਿਤੇ ਹੱਸ ਰਿਹਾ ਸੀਗਾ, ਕਈ ਵਾਰੀ ਮਸੀਹ ਲੋਕਾਂ ਦੇ ਧਰਮ ਪਰਿਵਰਤਨ ਦਾ ਕੀ ਕਹਾਂਗੇ ਇਹਨੂੰ ਆਪਾਂ ਇਲਜ਼ਾਮ ਲਗਾਉਂਦੇ ਨੇ, ਪਰ ਧਰਮ ਪਰਿਵਰਤਨ ਤਾਂ ਸਰਕਾਰ ਕਰਵਾਉਂਦੀ, ਪਤਾ ਤੁਹਾਨੂੰ ਜੋ ਵੀ ਬੋਲੋ ਧਰਮ ਪਰਿਵਰਤਨ ਕੌਣ ਕਰਵਾਉਂਦਾ ਹੈ ਬੋਲੋ, ਸਰਕਾਰ ਕਰਵਾਉਂਦੀ ਹੈ। ਅੱਜ ਲੋਕ ਆਜ਼ਾਦੀ ਨਾਲ ਮੰਨਣਾ ਚਾਹੁੰਦੇ ਨੇ, ਰੱਬ ਨੂੰ ਮੰਨਣਾ ਚਾਹੁੰਦੇ ਨੇ, ਪਰਮੇਸ਼ੁਰ ਦੀ ਬੰਦਗੀ ਕਰਨਾ ਚਾਹੁੰਦੇ ਨੇ, ਪਰ ਉਹ ਵੀ ਕਹਿੰਦੇ ਨੇ ਜਦ ਤੱਕ ਤੁਸੀਂ ਇਸ ਧਰਮ ਨੂੰ ਨਹੀਂ ਅਪਣਾਓਗੇ, ਜਦ ਤੱਕ ਐਸੀ ਦਾ ਸਰਟੀਫਿਕੇਟ ਨਹੀਂ ਬਣਾਓਗੇ, ਓਨੀ ਦੇਰ ਤੱਕ ਤੁਹਾਡੀ ਬਿਜਲੀ ਮਾਫ਼ ਹੋਵੇਗੀ, ਓਨੀ ਦੇਰ ਤੱਕ ਸਦਨ ਸਕੀਮ ਮਿਲਦੀ। ਹੁਣ ਦੱਸੋ ਧਰਮ ਪਰਿਵਰਤਨ ਕੌਣ ਕਰਦਾ ਬੋਲੋ, ਬਾਦਸ਼ਾਹ ਕਰਾਉਂਦੇ ਕਿ ਸਰਕਾਰ ਕਰਾਉਂਦੀ ਹੈ। ਅੱਜ ਕੋਈ ਜੇ ਕੋਈ ਤੁਹਾਡੇ ਕੋਲ ਆਵੇ ਉਹਨਾਂ ਨੂੰ ਕਹਿ ਦੇ ਭਾਈ ਸਾਡਾ ਤਾਂ ਧਰਮ ਪਰਿਵਰਤਨ ਸਰਕਾਰ ਕਰਾਈ ਜਾਂਦੀ ਹੈ, ਅਸੀਂ ਤਾਂ ਖੁੱਲ ਕੇ ਮਸੀਹ ਦੇ ਨਾਲ ਚੱਲਣਾ ਚਾਹੁੰਦੇ ਹਾਂ, ਖੁੱਲ ਕੇ ਮਸੀਹ ਦੀ ਬੰਦਗੀ ਕਰਨਾ ਚਾਹੁੰਦੇ ਹਾਂ, ਖੁੱਲ ਕੇ ਅਸੀਂ ਪ੍ਰਭੂ ਦੇ ਵਚਨ ਨੂੰ ਮੰਨਣਾ ਚਾਹੁੰਦੇ ਹਾਂ, ਪਰ ਸਰਕਾਰ ਸਾਨੂੰ ਫਾਇਦੇ ਲੈਣ ਦੇ ਲਈ ਸਾਡਾ ਧਰਮ ਪਰਿਵਰਤਨ ਕਰੀ ਜਾਂਦੀ। ਯਾਦ ਰੱਖੋ ਪਿਆਰੇ ਭੈਣ ਭਾਈਓ, ਯੇਸ਼ੂ ਮਸੀਹ ਕਿਸੇ ਦਾ ਧਰਮ ਪਰਿਵਰਤਨ ਕਰਨ ਵਾਸਤੇ ਨਹੀਂ ਆਇਆ, ਯੇਸ਼ੂ ਮਸੀਹ ਕਿਸੇ ਦੇ ਰੰਗ ਨੂੰ ਬਦਲਣ ਵਾਸਤੇ ਨਹੀਂ ਆਇਆ। ਮੈਂ ਰੰਗ ਦਾ ਕਾਲਾ ਹੈ ਨਾ, ਸਾਰਾ ਦਿਸਦਾ ਹੈ, ਚਲੋ ਖੈਰ ਸਾਡੇ ਇਹਦੇ 'ਚ ਕਈ ਵਾਰੀ ਮੁਸ਼ਕਲ ਹੋ ਜਾਂਦਾ ਧਿਆਨ ਦੇਣਾ। ਮੈਂ ਯੇਸ਼ੂ ਮਸੀਹ ਨੂੰ ਮੰਨਿਆ, ਅੱਜ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਮੈਂ ਜਿੱਦਾਂ ਦਾ ਉਦਾਂ ਦਾ ਹੀ। ਮੇਰਾ ਵੀ ਦਿਲ ਕਰਦਾ ਕਈ ਵਾਰੀ ਜਦੋਂ ਬੋਰੇ ਲੋਕਾਂ ਨੂੰ ਵੇਖਦਾ ਸੁਣੀ ਬੁਰਾ ਮਤਲਬ ਬਹੁਤ ਵਧੀਆ, ਪਰ ਯਾਦ ਰੱਖੋ ਹੋ ਨਹੀਂ ਸਕਦਾ। ਪਰਮੇਸ਼ੁਰ ਦਾ ਵਚਨ ਦੱਸਦਾ ਹੈ ਹਫਸੀ ਆਪਣੀ ਖਾਲੂ ਤੇ ਚੀਤਾ ਆਪਣੇ ਦਾਦਾ ਨੂੰ ਬਦਲ ਨਹੀਂ ਸਕਦਾ। ਬੋਲੋ ਸਾਰੇ ਤਾਲੀ ਵੀ ਆ। ਇਸੇ ਤਰ੍ਹਾਂ ਇੱਕ ਬੁਰਾ ਇਨਸਾਨ ਉਹ ਧਰਮੀ ਨਹੀਂ ਬਣ ਸਕਦਾ, ਪਰ ਜੇ ਮੇਰੇ ਪਰਮੇਸ਼ੁਰ ਦੀ ਇੱਛਾ ਹੋ ਜਾਏ ਤੇ ਉਹ ਭਾਵੇਂ ਚੀਤਾ ਚੀਤਾ ਪੈਦਾ ਕਰਦੇ। ਬੋਲੋ ਸਾਰੇ ਤਾਲੀ ਵੀ ਆ। ਉਹ ਭਾਵੇਂ ਉਹ ਕਾਲੇ ਦੇ ਘਰ ਅਨੇਕ ਜਨਮ ਦੇ ਦੇਵੇ ਇਹ ਉਹਦੇ ਹੱਥ ਵਿੱਚ। ਬੋਲੋ ਸਾਰੇ ਹਾਲੇ ਲਈ ਆ, ਹਾਲੇ ਲਈ ਆ। ਯੇਸ਼ੂ ਮਸੀਹ ਕਿਸੇ ਦਾ ਧਰਮ ਬਦਲਣ ਵਾਸਤੇ ਨਹੀਂ ਆਏ, ਬਲਕਿ ਉਹਨਾਂ ਨੇ ਕਿਹਾ ਜਾਓ ਸਾਰੀਆਂ ਕੌਮਾਂ ਵਿੱਚ ਜਾ ਕੇ ਕੀ ਕਰੋ ਖੁਸ਼ਖਬਰੀ ਦਾ ਪ੍ਰਚਾਰ ਕਰੋ, ਉਹਨਾਂ ਨੂੰ ਚੇਲੇ ਬਣਾਓ। ਚੇਲੇ ਤੋਂ ਭਾਵ ਸਿੱਖਣ ਵਾਲਾ, ਚੇਲੇ ਤੋਂ ਭਾਵ ਕੀ ਹੈ ਸਿੱਖਣ ਵਾਲਾ। ਇੱਕ ਚੇਲੇ ਹੁੰਦੇ ਆ ਧਾਗੇ ਪੀੜਾਂ ਵਾਲੇ, ਉਹ ਨਹੀਂ। ਕਈ ਵਾਰੀ ਮੰਨ ਲਓ ਕਿਸੇ ਨੇ ਵੈਲਡਿੰਗ ਦਾ ਕੰਮ ਸਿੱਖਣਾ ਹੈ, ਤੂੰ ਵੀ ਕਰੇਗਾ ਪਹਿਲਾਂ ਕਿਸੇ ਵੈਲਡਿੰਗ ਵਾਲੇ ਕੋਲ ਜਾ ਕੇ ਕਰੇਗਾ, ਬੋਲੋ ਉਹਦਾ ਚੇਲਾ ਬਣੇਗਾ। ਆ ਵਿੱਚ ਮਿਸਤਰੀ ਬੈਠੇ ਹੈ ਨਾ, ਮੇਰੇ ਕੋਲ ਮਿਸਤਰੀ ਬਣਨਾ ਤੇ ਬੋਲੋ ਪਹਿਲਾਂ ਮਿਸਤਰੀ ਦੇ ਨਾਲ ਜਾ ਕੇ ਝਾੜੀ ਲਾਏਗਾ, ਉਹ ਚੇਲਾ ਬਣੇਗਾ। ਔਰ ਜਿਹੜਾ ਕੰਮ ਸਿੱਖਣ ਦੇ ਲਈ ਉਹ ਚੇਲਾ ਬਣੇ ਉਹ ਕੰਮ ਸਿੱਖ। ਇਸੇ ਤਰ੍ਹਾਂ ਪਰਮੇਸ਼ੁਰ ਦੀ ਬਾਕੀ ਦੇ ਲਈ ਸਿੱਖਣ ਦੇ ਲਈ ਪ੍ਰਭੂ ਯੇਸ਼ੂ ਮਸੀਹ ਨੇ ਕਿਹਾ ਜਾਓ ਜਾ ਕੇ ਉਹਨਾਂ ਨੂੰ ਕੀ ਕਰੋ ਚੇਲੇ ਬਣਾਓ, ਔਰ ਉਹਨਾਂ ਨੂੰ ਪਿਤਾ ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਕੀ ਕਰੋ। ਸੋ ਪਿਆਰਿਓ, ਜਦੋਂ ਅਸੀਂ ਬਪਤਿਸਮਾ ਲੈਂਦੇ ਹਾਂ ਕਿ ਸਾਡਾ ਰੱਬ ਦੇ ਘਰ ਵਿੱਚ ਸਨ ਹੋ ਜਾਂਦਾ, ਔਰ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਪਾਣੀ ਜਿਹੜਾ ਬਪਤਿਸਮਾ ਉਹ ਪਾਣੀ ਵਿੱਚ ਦਿੱਤਾ ਜਾਂਦਾ ਹੈ, ਜਦੋਂ ਪਾਣੀ ਵਿੱਚ ਇੱਕ ਇਨਸਾਨ ਨੂੰ ਖੜਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਕੀ ਹੁੰਦਾ ਹੈ ਉਸ ਨੂੰ ਇਸ ਤਰ੍ਹਾਂ ਪਾਣੀ ਵਿੱਚ ਡੁਬੋਇਆ ਜਾਂਦਾ ਹੈ। ਕਿੰਨੇ ਲੋਕਾਂ ਨੇ ਬਪਤਿਸਮਾ ਲਿਆ, ਹੱਥ ਖੜਾ ਕਰਕੇ ਦੱਸ ਸਕਦੇ? ਹਾਲੇਲੂਇਆ, ਵੈਰੀ ਗੁੱਡ, ਤਾਲੀ ਦੇਈਏ ਜ਼ੋਰਦਾਰ।
के बारे पता होना चाहिए। और जो वक्फा पानी भी दिता जाता है, जस्ट लाइक एक जिस तरह कब्र कब्र होती है और जिस तरह एक ठिका होती है, ये होता है जो इंसान मर जाता है, मरण तो बाद की करते हैं, नीचे लकड़ा चल देते हैं, उसे डेड बॉडी रखी जाती है, रखने तो बाद की होता है, उसमें आग लगाई जाती है, जो भी बोलो की लगाई जाती है, आग लगाई जाती है, और उस डेड बॉडी के नीचे पास आग सैटा से आग ऊपर आग बिच की होता है, बोलो डेड बॉडी मरा हुआ शरीर, ठीक है। इसे तरह जो कब्र बिच दबिया जाता है, उसे थले भी मिट्टी, ਸਾਡਾ ਤੇ ਮਿੱਟੀ ਦੇ ਉੱਤੇ ਵੀ ਮਿੱਟੀ, ਸਾਰੇ ਪਾਸੇ ਕੀ ਹੁੰਦੀ ਹੈ ਮਿੱਟੀ। ਤੇ ਜੇ ਕੋਈ ਵਿਚਾਰਾ ਕਈ ਲੋਕ ਜਲ ਪ੍ਰਵਾਹ ਕਰਦੇ ਹੈ ਨਾ, ਜਦੋਂ ਮਰਦਾ ਤਾਂ ਪਾਣੀ ਵਿੱਚ ਡੁੱਬ ਆਉਂਦੇ ਨੇ, ਉਹ ਫਿਰ ਕੀ ਹੁੰਦਾ ਹੈ ਉਹ ਲਾਸ਼ ਪਾਣੀ ਵਿੱਚ ਡੁੱਬ ਜਾਂਦੀ ਹੈ, ਉਹਦੇ ਥੱਲੇ ਵੀ ਪਾਣੀ, ਉੱਤੇ ਵੀ ਪਾਣੀ, ਸਾਰੇ ਪਾਸੇ ਪਾਣੀ। ਇਸੇ ਤਰ੍ਹਾਂ ਪਿਆਰੋ ਜਦੋਂ ਅਸੀਂ ਵਕਫਾ ਲੈਂਦੇ ਹਾਂ, ਜੋ ਪਾਣੀ ਵਿੱਚ ਡੁਬੋਇਆ ਜਾਂਦਾ ਹੈ ਤੇ ਕੀ ਹੁੰਦਾ ਹੈ ਕੋਈ ਕਬਰ ਦਾ ਰੂਪ ਧਾਰਨ ਕਰ ਲੈਂਦਾ। ਪਾਪ ਵੀ ਸਾਡਾ ਪਾਪਾਂ ਵਾਲਾ ਜੀਵਨ, ਮੁਰਦਾ ਜੀਵਨ, ਜਦੋਂ ਅਸੀਂ ਪਾਪ ਦੇ ਵੱਲੋਂ ਮਰ ਜਾਂਦੇ ਹਾਂ, ਔਰ ਕੀ ਹੁੰਦਾ ਹੈ ਉਹ ਸਾਡਾ ਮਰਿਆ ਹੋਇਆ ਜੀਵਨ ਉਸ ਪਾਣੀ ਵਿੱਚ ਡੁੱਬ ਜਾਂਦਾ ਹੈ, ਪਾਪ ਕਿੱਚੀ ਵਿੱਚ ਚਿਖਾ ਵਿੱਚ ਚਲਾ ਜਾਂਦਾ ਹੈ, ਕਬਰ ਵਿੱਚ ਚਲਾ ਜਾਂਦਾ ਹੈ। ਔਰ ਉਸ ਤੋਂ ਬਾਅਦ ਕੀ ਹੁੰਦਾ ਹੈ ਜਦੋਂ ਉਹ ਪਾਣੀ ਦੇ ਵਿੱਚੋਂ ਇਸ ਤਰ੍ਹਾਂ ਬਾਹਰ ਆਉਂਦਾ ਹੈ, ਫਿਰ ਕੀ ਹੁੰਦਾ ਹੈ ਨਵਾਂ ਜਨਮ, ਮਾਂ ਦੇ ਗਰਭ ਦੇ ਵਿੱਚੋਂ, ਮਾਂ ਦੇ ਪੇਟ ਦੇ ਵਿੱਚੋਂ ਇੱਕ ਬੱਚਾ ਜਨਮ ਲੈ ਕੇ ਬਾਹਰ ਆਉਂਦਾ ਹੈ, ਉਸ ਨੂੰ ਅਸੀਂ ਚੱਕਦੇ ਹਾਂ, ਪਿਆਰ ਕਰਦੇ ਹਾਂ, ਹੈ ਨਾ। ਇਸੇ ਤਰ੍ਹਾਂ ਜਦੋਂ ਵਕਫਾ ਲੈ ਕੇ ਇਨਸਾਨ ਬਾਹਰ ਆਉਂਦਾ ਹੈ, ਕੀ ਹੁੰਦਾ ਹੈ ਉਹਦਾ ਪ੍ਰਭ ਦੇ ਘਰ ਵਿੱਚ ਜਨਮ, ਬੋਲੋ ਸਾਰੇ ਹਾਲੇਲੂਯਾ ਹਾਲੇਲੂਯਾ। ਜਦੋਂ ਤੱਕ ਤੁਸੀਂ ਵਕਫਾ ਨਹੀਂ ਲੈਂਦੇ, ਤਦ ਤੱਕ ਸਾਡਾ ਰੱਬ ਦੇ ਘਰ ਵਿੱਚ ਕੋਈ ਵੀ ਹਿੱਸਾ ਨਹੀਂ ਹੈ। ਅਗਰ ਤੁਹਾਡੇ ਘਰ ਵਿੱਚ ਕਿਸੇ ਬੱਚੇ ਨੇ ਜਨਮ ਲਿਆ ਹੈ, ਭਾਵੇਂ ਉਹ ਧੀ ਹੈ ਤੇ ਭਾਵੇਂ ਪੁੱਤਰ ਹੈ, ਭਾਵੇਂ ਵੱਡਾ ਤੇ ਭਾਵੇਂ ਛੋਟਾ ਹੈ, ਉਹ ਕੀ ਹੈ ਤੁਹਾਡੀ ਜ਼ਮੀਨ ਦਾ, ਤੁਹਾਡੀ ਜਾਇਦਾਦ ਦਾ, ਤੁਹਾਡੇ ਕਾਰੋਬਾਰ ਦਾ ਕੀ ਹੈ ਹੱਕਦਾਰ। ਇਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਰ ਦੇ ਘਰ ਵਿੱਚ ਜਨਮ ਲੈ ਲੈਂਦੇ ਹਾਂ, ਤੇ ਅਸੀਂ ਪਰਮੇਸ਼ਰ ਦੇ ਘਰ ਦੇ ਕੀ ਹੋ ਜਾਂਦੇ ਹਾਂ ਹੱਕਦਾਰ ਹੋ ਜਾਂਦੇ ਹਾਂ। ਬੋਲੋ ਸਾਰੇ ਹਾਲੇਲੂਯਾ ਹਾਲੇਲੂਯਾ ਹਾਲੇਲੂਯਾ। ਸਾਡਾ ਜਨਮ ਹੋ ਜਾਂਦਾ ਹੈ। ਅੱਜ ਤੋਂ 20 ਸਾਲ ਪਹਿਲਾਂ ਪ੍ਰਭੂ ਦਾਸ ਨੇ ਪ੍ਰਭੂ ਨੂੰ ਕਬੂਲ ਕੀਤਾ, ਬਪਤਿਸਮਾ ਲਿਆ, ਅੱਜ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਉਹ ਅੱਜ ਤੱਕ ਕਾਇਮ। ਬੋਲੋ ਸਾਰੇ ਹਾਲੇਲੂਯਾ ਹਾਲੇਲੂਯਾ। ਇਸ ਦੇ ਨਾਲ ਨਾਲ ਪ੍ਰਭੂ ਯੀਸ਼ੂ ਮਸੀਹ ਜੀ ਨੇ ਬਹੁਤ ਸਾਰੇ ਵਾਅਦੇ ਕੀਤੇ ਨੇ ਕਿ ਮੈਂ ਤੁਹਾਨੂੰ ਸੁਣ ਲਿਆਵਾਂਗਾ, ਮੈਂ ਤੁਹਾਨੂੰ ਆਪਣੇ ਕੋਲ ਰੱਖਾਂਗਾ, ਮੈਂ ਤੁਹਾਡੇ ਨਾਲ ਤੁਹਾਨੂੰ ਸਦੀ ਮੁਕਤੀ ਮਨ ਦਿਵਾਂਗਾ। ਉਹਨਾਂ ਦੀ ਜਿਸ ਦਿਨ ਬਾਪ ਦੀ ਸੁਣਾ ਜਦੋਂ ਪੜ੍ਹਦੇ ਆ, ਉੱਥੇ ਲਿਖਿਆ ਕਿਉਂਕਿ ਪਰਮੇਸ਼ੁਰ ਦੇ ਦਿਲ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਇਸ ਧਰਤੀ ਤੇ ਬਖਸ਼ ਦਿੱਤਾ ਹੈ, ਤਾਂ ਕਿ ਹਰ ਇੱਕ ਜਿਹੜਾ ਉਹਦੇ ਨਾਮ ਤੇ ਨਿਰਭਰ ਕਰੇ ਨਾਸ਼ ਨਾ ਹੋਵੇ ਪਰ ਸਦੀ ਮੁਕਤੀ ਜੀਵਨ। ਆਮੀਨ। ਪਿਆਰੋ ਇਹ ਸਦੀ ਮੁਕਤੀ ਜੀਵਨ ਮਿਲ ਗਿਆ ਹੈ। ਜੋ ਤੁਹਾਨੂੰ ਕੀ ਮਿਲ ਗਿਆ ਹੈ ਸਦੀ ਪੱਕੀ ਮਿਲ ਗਿਆ ਹੈ। ਦੋ ਤਰ੍ਹਾਂ ਦੀ ਮੌਤ ਹੈ, ਦੋ ਤਰ੍ਹਾਂ ਦੀ ਜ਼ਿੰਦਗੀ ਹੈ, ਜੀਵਨ ਹੈ, ਧਿਆਨ ਦੇਣਾ। ਦੋ ਤਰ੍ਹਾਂ ਦੀ ਮੌਤ ਹੈ, ਦੋ ਤਰ੍ਹਾਂ ਦਾ ਜੀਵਨ ਹੈ। ਇੱਕ ਮੌਤ ਹੈ, ਜ਼ਿੰਦਗੀ ਸਾਡੇ ਸਰੀਰ ਦੀ ਦੇਹ ਦੀ ਹੈ, ਇਹਦੇ ਵਿੱਚ ਮੌਤ ਹੋ ਜਾਂਦੀ ਹੈ, ਜਦੋਂ ਮੌਤ ਹੋ ਜਾਂਦੀ ਹੈ ਤੇ ਜ਼ਿੰਦਗੀ ਖਤਮ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਜੋ ਵੀ ਬੋਲੋ ਜਦੋਂ ਮੌਤ ਹੋ ਜਾਂਦੀ ਜ਼ਿੰਦਗੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਜੇ ਕੋਈ 60 ਸਾਲ ਦਾ ਹੈ ਤੇ ਬੋਲੋ ਉਸ ਤੋਂ ਬਾਅਦ ਉਹ 60 ਸਾਲ ਦਾ ਹੋ ਨਹੀਂ ਸਕਦਾ। ਜੇ ਉਹ 30 ਸਾਲ ਦਾ ਹੈ ਤੇ ਬੋਲੋ 30 ਸਾਲ 6 ਮਹੀਨੇ ਦਾ ਹੋ ਨਹੀਂ ਸਕਦਾ। ਜ਼ਿੰਦਗੀ ਵੀ ਖਤਮ ਤੇ ਮੌਤ ਵੀ ਉਹ ਕਿਹੜੀ ਹੈ ਸਰੀਰ ਦੀ ਸਿਰਫ ਮੌਤ। ਜਿਸ ਤਰ੍ਹਾਂ ਮੈਂ ਦੱਸਿਆ ਕਿ ਦੋ ਤਰ੍ਹਾਂ ਦੀ ਮੌਤ ਹੈ, ਦੋ ਤਰ੍ਹਾਂ ਦੀ ਜ਼ਿੰਦਗੀ ਹੈ, ਇੱਕ ਮੌਤ ਤੇ ਜ਼ਿੰਦਗੀ ਸਾਡੇ ਸਰੀਰ ਦੀ ਹੈ। ਜਦੋਂ ਬੰਦਾ ਮਰ ਜਾਂਦਾ ਹੈ ਜ਼ਿੰਦਗੀ ਵੀ ਖਤਮ ਹੋ ਜਾਂਦੀ ਹੈ ਤੇ ਮੌਤ ਵੀ ਖਤਮ ਹੋ ਜਾਂਦੀ। ਉਸ ਤੋਂ ਬਾਅਦ ਕੋਈ ਮੌਤ ਨਹੀਂ ਹੁੰਦੀ ਸਰੀਰ ਦੀ। ਜਿਹੜਾ ਬੰਦਾ ਇੱਕ ਵਾਰੀ ਮਰ ਜਾਏ ਬੋਲੋ ਦੁਬਾਰਾ ਮਰਦਾ ਨਹੀਂ, ਜ਼ਿੰਦਗੀ ਵੀ ਖਤਮ ਤੇ ਮੌਤ ਵੀ ਖਤਮ। ਲੇਕਿਨ ਇੱਕ ਮੌਤ ਤੇ ਜ਼ਿੰਦਗੀ ਉਹ ਹੈ ਜਿਹੜੀ ਕਦੀ ਖਤਮ ਨਹੀਂ ਹੋ ਸਕਦੀ। ਉਹ ਕਿਹੜੀ ਹੈ? ਰੂਹ ਦੀ, ਆਤਮਾ ਦੀ। ਜਿਹੜਾ ਆਤਮਾ ਪਰਮੇਸ਼ਰ ਦੇ ਵੱਲ ਸਾਨੂੰ ਮਿਲਿਆ, ਜਿਹੜਾ ਪਰਮੇਸ਼ਰ ਦੀ ਕੋਲ ਆਇਆ ਤੇ ਪਰਮੇਸ਼ਰ ਦੀ ਕੋਲ ਵਾਪਸ ਜਾਣਾ। ਜਿਹੜੇ ਲੋਕ ਸਦੀਪਕ ਵਿੱਚ ਜੀਵਨ ਵਿੱਚ ਚਲੇ ਜਾਣਗੇ, ਉਹ ਹਮੇਸ਼ਾ ਹਮੇਸ਼ਾ ਦੀ ਹਜ਼ਾਰਾਂ ਸਾਲਾਂ ਦੀ ਪ੍ਰਭੂ ਦੇ ਘਰ ਵਿੱਚ ਰਾਜ ਕਰਨਗੇ, ਆਨੰਦ ਵਿੱਚ ਰਹਿਣਗੇ। ਉੱਥੇ ਰੋਣਾ ਨਹੀਂ, ਉੱਥੇ ਭੁੱਖ ਨਹੀਂ, ਉੱਥੇ ਪਿਆਸ ਨਹੀਂ, ਉੱਥੇ ਕਿਸੇ ਤਰ੍ਹਾਂ ਦਾ ਕਸ਼ਟ ਨਹੀਂ। ਪ੍ਰਕਾਸ਼ ਦੀ ਪੋਥੀ 7 ਬਾਬ ਦਾ 15 ਵਚਨ ਪੜ੍ਹਨਾ, ਜਿਹੜੇ ਲੋਕ ਸਦੀਪਕ ਜੀਵਨ ਵਿੱਚ ਪ੍ਰਵੇਸ਼ ਕਰਨਗੇ
प्रभु ਉਹਨਾਂ ਨੂੰ ਅਲਮ ਦੇਵੇਗਾ। ਯਾਰੋ ਇਸ ਧਰਤੀ ਤੇ ਰਹਿੰਦਿਆਂ ਕਈ ਵਾਰੀ ਦੁੱਖ ਆਉਂਦੇ ਨੇ, ਬਿਮਾਰੀ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਕਸ ਕਲੇਸ਼ ਨੇ, ਕਈ ਤਰ੍ਹਾਂ ਦੇ ਲੜਾਈ ਝਗੜੇ ਨੇ, ਹੁਣ ਯਾਕੂਬ ਨਾਲ ਹੈ, ਪ੍ਰਭਾਵਿਤ ਹੋ ਰਹੇ ਨੇ। ਪਰਮੇਸ਼ਰ ਸੋਨ ਪ੍ਰਭੂ ਦਾ ਦਾਸ ਲਿਖਦਾ ਹੈ, ਕਹਿੰਦਾ ਮੈਂ ਕਈ ਤਰ੍ਹਾਂ ਦੇ ਪੈਦਲਾਂ ਵਿੱਚ ਗਿਆ, ਫਸਿਆ ਹੋਇਆ, ਕਈ ਤਰ੍ਹਾਂ ਦੇ ਪੈਦਲ ਮੈਨੂੰ ਸਤਾਈ ਜਾਂਦੇ ਨੇ, ਲੇਕਿਨ ਮੈਂ ਆਪਣੀ ਨਿਸ਼ਾਨੇ ਦੀ ਵੱਲ ਕੀ ਕਰ ਰਿਹਾ, ਦੌੜ ਰਿਹਾ, ਮੈਂ ਆਪਣੇ ਨਿਸ਼ਾਨੇ ਦੀ ਵੱਲ ਦੌੜ ਰਿਹਾ, ਜੋ ਪਰਮੇਸ਼ਰ ਨੇ ਮੇਰੇ ਲਈ ਉਹ ਸਥਾਨ ਰੱਖਿਆ ਸੀ ਕਿਉਂਕਿ ਹੁੰਦਾ, ਮੈਂ ਉਸਨੂੰ ਹਾਸਲ ਕਰਨ ਦੇ ਲਈ ਆਪਣੀ ਦੌੜ ਦੌੜੀ ਜਾ ਰਿਹਾ। ਭਰਾਵਾਂ ਦੇ ਪੈਦਲਾਂ ਵਿੱਚ, ਸਮੁੰਦਰ ਦੇ ਪੈਦਲਾਂ ਵਿੱਚ, ਨੰਗੇ ਪੰਨ ਦੇ ਪੈਦਲਾਂ ਵਿੱਚ, ਰੱਬ ਦੇ ਕਈ ਵਾਰੀ ਪ੍ਰੇਮੀਆਂ ਨੂੰ ਇਹਨਾਂ ਪੈਦਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਬਵੇਗਾ ਪੜਦਾ ਇਹ ਇਸ ਕਰਕੇ ਉਹਦੇ ਸਿੰਘਾਸਨ ਦੇ ਗੋਰੇ ਰੰਗ, ਹਾਂ ਜਿਹੜੇ ਸਦੀਪਕ ਜੀਵਨ ਵਿੱਚ ਪ੍ਰਵੇਸ਼ ਕਰਨਗੇ ਉਹ ਸਾਰੇ ਪਰਮੇਸ਼ਰ ਦੇ ਸਿੰਘਾਸਨ ਦੇ ਕੀ ਨੇ ਮੋਹਰੇ, ਅੱਗੇ ਜਿਸ ਤਰ੍ਹਾਂ ਤੁਸੀਂ ਬੈਠੇ ਹੋਇਓ ਪਰਮੇਸ਼ਰ ਦਾ ਸਿੰਘਾਸਨ ਲੱਗਾ ਹੋਏਗਾ, ਉਹ ਸਾਰੇ ਮੋਹਰੇ ਹੋਣਗੇ ਅਤੇ ਉਹਦੀ ਹੈਕਲ ਦੇ ਸਿਰਾਜ ਦੇ ਸਤੂਤੀ ਉਹਦੀ ਹੈਕਲ ਵਿੱਚ ਰਾਤ ਦਿਨ ਉਹਦੀ ਉਪਾਸਨਾ ਕਰਦੇ ਨੇ, ਅਤੇ ਉਹ ਜਿਹੜਾ ਸਿੰਘਾਸਨ ਉੱਤੇ ਵਿਰਾਜਮਾਨ ਸਿੰਘਾਸਨ ਉੱਤੇ ਵਿਰਾਜਮਾਨ ਹੈ, ਆਪਣਾ ਡੇਰਾ ਉਹਨਾਂ ਉੱਤੇ ਤਾਰੇਗਾ, ਡੇਰਾ ਉਹਨਾਂ ਉੱਤੇ ਤਾਰੇਗਾ, ਬਾਪ ਜੀ ਆਪਣਾ ਸਹਾਰਾ ਉਹਨਾਂ ਉੱਤੇ ਬਣਾਏਗਾ। ਅੱਗੇ ਅਤੇ ਫਿਰ ਭੁੱਖੇ ਨਾ ਹੋਣਗੇ, ਹਾਲੇਲੂਇਆ ਹਾਲੇਲੂਇਆ, ਉਹ ਫਿਰ ਭੁੱਖੇ ਨਾ ਹੋਣਗੇ, ਨਾ ਫਿਰ ਤਿਆਰ ਹੋਣਗੇ, ਨਾ ਤਿਆਰ ਹੋਣਗੇ, ਨਾ ਕੋਈ ਹੁੰਦਾ ਮਾੜਾ ਜਿਹਾ ਕੰਮ ਕਰੀਏ ਭੁੱਖ ਲੱਗ ਜਾਂਦੀ ਹੈ, ਪਿਆਸ ਲੱਗ ਜਾਂਦੀ ਹੈ, ਮਾੜਾ ਜਿਹਾ ਦਾਰੋ ਬਾਹਰੋਂ ਗੇੜਾ ਮਾਰ ਕੇ ਬੋਲੋ ਬੜੀ ਬੜੀ ਗਰਮੀ ਬੜੀ ਬੜੀ ਜਾਓ ਜੀ ਫਟਾਫਟ, ਲੇਕਿਨ ਯਾਦ ਰੱਖੋ ਉੱਥੇ ਇਹ ਕੰਮ ਹੋਣਾ ਨਹੀਂ। ਬੋਲੋ ਸਾਰੇ ਹਾਲੇਲੂਇਆ ਹਾਲੇਲੂਇਆ, ਕਿੰਨੇ ਕਿੰਨੇ ਗੰਨੇ ਦਾ ਜੂਸ ਪੀਤਾ, ਸਾਰਾ ਪੀਤਾ ਕੋਈ ਹੋ ਜਾਂਦਾ ਨਹੀਂ, ਮੈਂ ਫਿਰ ਸਵਾਸ ਕਰਦਾ ਵੀ ਚੁੱਕਿਆ ਸਾਰੇ ਨਹੀਂ, ਬੋਲੋ ਸਾਰੇ ਹਾਲੇਲੂਇਆ ਨਾ ਧੂਪ ਧਿਆਨ ਦੇਣਾ, ਉਹ ਫਿਰ ਭੁੱਖੇ ਨਾ ਹੋਣਗੇ, ਉਹ ਭੁੱਖੇ ਨਹੀਂ ਹੋਣਗੇ, ਨਾ ਫਿਰ ਤਿਆਰ ਹੋਣਗੇ, ਨਾ ਤਿਆਰ ਉੱਤੇ ਪਿਆਸ ਨਹੀਂ ਲੱਗਣੀ, ਇਹ ਨਹੀਂ ਵੀ ਇੱਕ ਗਲਾਸ ਪੀ ਕੇ ਫਿਰ ਦੂਜਾ ਫਿਰ ਦਈ, ਬੋਲੋ ਇਹ ਕੰਮ ਉੱਥੇ ਹੋਣਾ ਨਹੀਂ, ਲਾਹਾ ਨਹੀਂ ਦਿੰਦਾ ਉੱਥੇ, ਕਈ ਲੋਕ ਲਾਹਾ ਕਰਦੇ ਨੇ ਵੀ ਹੁਣ ਦਾ ਲੱਗਾ, ਬੋਲੋ ਉੱਥੇ ਰੱਬ ਨੇ ਸਾਰਿਆਂ ਨੂੰ ਇੱਕੋ ਜਿਹੀ ਰੱਖਣਾ ਹੈ, ਹਾਲੇਲੂਇਆ, ਬੋਲੋ ਸਾਰੇ ਹਾਲੇਲੂਇਆ, ਮੈਨੂੰ ਪਤਾ ਕੋਈ ਦੋ ਗਲਾਸ ਪੀ ਗਿਆ ਤੁਸੀਂ ਇੱਕ ਪੀਤਾ ਕਿਸੇ ਨੇ, ਚਲੋ ਕਹਿ ਹੁਣ ਇਹਦੇ ਗ੍ਰਹਿਣ ਕੰਮ ਕਰਾ, ਉਹ ਵੀ ਦੋ ਪੀਤੇ ਨੇ, ਬੋਲੋ ਸਾਰੇ ਹਾਲੇਲੂਇਆ, ਲੇਕਿਨ ਮੇਰਾ ਮਹਾਨ ਪਰਮੇਸ਼ਵਰ ਹੈ ਉਹ ਸਾਰਿਆਂ ਨੂੰ ਇੱਕ ਸਮਾਂ ਆਉਣ ਵਾਲਾ ਜੋ ਸਾਰਿਆਂ ਨੂੰ ਇੱਕੋ ਜਿਹਾ ਹੀ ਰੱਖੇਗਾ, ਬੋਲੋ ਸਾਰੇ ਹਾਲੇਲੂਇਆ, ਨਾ ਕੋਈ ਭੁੱਖੇ ਹੋਣਗੇ, ਨਾ ਤਿਆਏ ਹੋਣਗੇ, ਨਾ ਧੁੱਪ, ਨਾ ਕੋਈ ਧੁੱਪ, ਨਾ ਕੋਈ ਲੋਭ ਉਹਨਾਂ ਉੱਤੇ ਪਵੇਗੀ, ਨਾ ਕੋਈ ਲੋਭ ਉਹਨਾਂ ਉੱਤੇ ਪਵੇਗੀ, ਅੱਜ ਲੋਭ ਦਾ ਬਹੁਤ ਡਰ ਹੈ ਹੈਨਾ, ਚੰਗੀ ਤਰ੍ਹਾਂ ਮੂੰਹ ਸਿਰ ਅੱਖਾਂ ਦੇ ਪੇਟ ਦੇ ਭੁੱਖਾ ਦੇ ਹੰਝੂ ਪੁੰਜੇ, ਹਾਲੇਲੂਇਆ, ਜ਼ੋਰ ਦਾ ਤਾਲੀ ਦੇ ਪ੍ਰਭੂ ਦੇ ਲਈ, ਪਰਮੇਸ਼ਵਰ ਉਹਨਾਂ ਦੇ ਅੱਖਾਂ ਦੇ ਹਾਲੇ ਹੰਝੂ ਵੀ ਕਰ ਦੇਗਾ, ਪੂੰਜ ਕਰ ਦੇਗਾ, ਪੂੰਜ ਦੇਗਾ, ਹਾਲੇਲੂਇਆ, ਯਾਰੋ ਅੱਜ ਕਈ ਵਾਰੀ ਸਾਨੂੰ ਰੋਣਾ ਪੈਂਦਾ, ਦੁਖੀ ਹੋਣਾ ਪੈਂਦਾ, ਪਰੇਸ਼ਾਨ ਹੋਣਾ ਪੈਂਦਾ, ਲੇਕਿਨ ਯਾਦ ਰੱਖੋ ਇੱਕ ਸਮਾਂ ਮੇਰਾ ਪ੍ਰਭੂ ਤੁਹਾਨੂੰ ਦੇਣ ਵਾਲਾ ਹੈ ਜਿਹਦੇ ਵਿੱਚ ਅੱਖਾਂ ਦੇ ਵਿੱਚ ਆਂਸੂ ਨਹੀਂ ਆਉਣਗੇ, ਅੱਜ ਆਂਸੂ ਅੱਜ ਦੁੱਖ ਹੈ, ਅੱਜ ਬਿਮਾਰੀਆਂ ਘੇਰੀ ਬੈਠੀਆਂ ਨੇ, ਪਰੇਸ਼ਾਨੀਆਂ ਨੇ, ਔਲਾਦ ਵੱਲੋਂ ਦੁਖੀ ਨੇ, ਭੈਣਾਂ ਭਰਾਵਾਂ ਤੋਂ ਦੁਖੀ ਨੇ, ਰੋਂਦੇ ਨੇ, ਦਿਲ ਤੜਫਦੇ ਪਏ ਨੇ, ਸਾਡੇ ਵੱਡੇ ਪਾਤਸ਼ਾਹ ਵੀ ਗੀਤ ਗਾਉਂਦੇ ਹੁੰਦੇ ਸੀਗੇ, ਤੇਰੇ ਦਰ ਤੇ ਸਭ ਜੁਗਾਨੇ ਆ ਗਏ, ਸਾਡੇ ਦਿਲ ਆਪਣਾ ਸੁਣਾ ਦੇ, ਅੱਜ ਦਿਲ ਦੁਖੀ ਹੋਏ ਪਏ ਨੇ, ਹਾਲ ਪ੍ਰਭੂ ਨੂੰ ਦੱਸਣ ਵਾਸਤੇ ਆਏ ਹਾਂ, ਜੇ ਅਸੀਂ ਪ੍ਰਭੂ ਨੂੰ ਆਪਣਾ ਹਾਲ ਦੱਸਾਂਗੇ ਉਹ ਮੇਰਾ ਪ੍ਰਭੂ ਇਸ ਧਰਤੀ ਤੇ ਰਹਿੰਦਿਆਂ ਵੀ ਸਾਡੀ ਸਹਾਇਤਾ ਕਰੇਗਾ, ਔਰ ਇਸ ਤੋਂ ਬਾਅਦ ਸਾਨੂੰ ਇੱਕ ਐਸਾ ਆਨੰਦ ਦੇਵੇਗਾ ਜਿਹੜਾ ਕਦੀ ਖਤਮ ਹੋਣ ਵਾਲਾ ਨਹੀਂ। ਉਹ ਲੈਵਲ ਸੋਰਸ ਵਾਲੇ ਆਉਂਦੇ ਨਾ ਬੀਮੇ ਵਾਲੇ ਹੈਨਾ, ਕੀ ਕਹਿੰਦੇ ਨੇ ਮੇਰੇ ਕੋਲ ਬੜੇ ਆਏ, ਹਾਂਜੀ ਫਰਜ਼ ਤੁਸੀਂ ਪੈਸੇ ਜਮ੍ਹਾਂ ਕਰਾਓ ਤੁਸੀਂ ਬਾਅਦ ਤੁਹਾਡੇ ਬੱਚਿਆਂ ਨੂੰ ਪੈਸੇ ਮਿਲ ਜਾਣਗੇ, ਮੈਂ ਕਿਹਾ ਮੈਨੂੰ ਵੀ ਫਾਇਦਾ, ਬੋਲੋ ਕੋਈ ਉਹਨਾਂ ਨੂੰ ਮਿਲਦਾ, ਯਾਦ ਰੱਖੋ ਯੇਸ਼ੂ ਮਸੀਹ ਦਾ ਲਾਈਫ ਇਨਸ਼ੋਰੈਂਸ ਜਿਹੜਾ ਉਹ ਕੀ ਹੈ, ਜੋ ਕੁਝ ਤੁਹਾਡਾ ਹੈ ਉਹ ਤੁਹਾਨੂੰ ਹੀ ਮਿਲੇਗਾ। ਮੇਰੇ ਕੋਲ ਬੜੇ ਭੈਣ ਭਾਈ ਆਉਂਦੇ ਨੇ, ਕੋਈ ਪੁੱਤਰ ਤੋਂ ਦੁਖੀ, ਕੋਈ ਧੀ ਤੋਂ ਦੁਖੀ, ਕੋਈ ਨੂੰਹ ਤੋਂ ਦੁਖੀ, ਕੋਈ ਸੱਸ ਤੋਂ ਦੁਖੀ, ਹੈਨਾ, ਮੈਂ ਤਾਂ ਸਾਰਿਆਂ ਦੇ ਸਾਹ ਦੀ ਗੱਲ ਕਰਦਾ, ਅੱਜ ਲੋਕ ਦੁਖੀ, ਯਾਦ ਰੱਖੋ ਉਹ ਮਹਾਨ ਪਰਮੇਸ਼ਵਰ
ਉਹ ਤੁਹਾਡੇ ਮਰਨ ਤੋਂ ਬਾਅਦ ਵੀ ਤੁਹਾਨੂੰ ਸੰਭਾਲੇ ਹਾਲੇਲੂਇਆ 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 ਅਤ ਉਹਦੇ ਬਾਅਦ ਸੱਚੇ ਨੇ ਲਿਖਿਆ ਬਾਗ ਤਰਤੀ ਕਾਜਾ ਦੇ ਪਰ ਮੇਰੇ ਕਹੇ ਹੋਏ ਸ਼ਬਦਾਂ ਚ ਬਿੰਦੀ ਵੀ ਟਲੇਗੀ ਨਹੀਂ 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 ਅੱਜ ਲੋਕ ਕਈ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਸੁਖ ਬਣਾਉਣਾ ਚਾਹੁੰਦੇ ਯਾਦ ਰੱਖੋ ਮੇਰਾ ਪ੍ਰਭੂ ਤੁਹਾਨੂੰ ਸੁਖ ਦੇਣ ਵਾਲਾ ਇਸ ਤਰ੍ਹਾਂ ਕਿਤਨੇ ਧਿਆਨ ਜੋ ਅਸੀਂ ਪ੍ਰਭੂ ਦੇ ਦਾਸਾਂ ਦਾ ਨਬੀਆਂ ਦਾ ਹਾਲ ਪੜ੍ਹੀਏ ਤੇ ਕਈ ਵਾਰੀ ਨਬੀਆਂ ਨੂੰ ਬੜੇ ਔਖੇ ਸਮੇਂ ਦੇ ਵਿੱਚ ਲੰਘ ਰਹੇ ਬੜੀ ਵਿਰੋਧਤਾ ਪਈ ਬੜੀਆਂ ਬੜੀਆਂ ਮੁਸ਼ਕਲਾਂ ਆਈਆਂ ਬੜੇ ਬੜੇ ਦੁੱਖ ਆਏ ਬੜੀਆਂ ਬੜੀਆਂ ਬਿਮਾਰੀਆਂ ਆਈਆਂ ਬੜੀਆਂ ਬੜੀਆਂ ਪਰੇਸ਼ਾਨੀਆਂ ਆਈਆਂ ਬੜੇ ਬੜੇ ਕਲੇਸ਼ਾਂ ਦਾ ਸਾਹਮਣਾ ਕਰਨਾ ਪਿਆ ਲੇਕਿਨ ਯਾਦ ਰੱਖੋ ਆਖਿਰ ਜਿੱਤ ਵੀ ਨਹੀਂ ਹੋਈ ਪਰਮੇਸ਼ਵਰ ਦੀ ਹਾਲੇਲੂਇਆ ਹਾਲੇਲੂਇਆ ਅਯੂਬ ਦੇ ਬਾਰੇ ਪੜ੍ਹੀਏ ਲਿਖਿਆ ਉਹਦਾ ਪਰਿਵਾਰ ਉਹਦਾ ਮਾਲ ਡੰਗਰ ਉਹਦਾ ਧਾਨ ਬਾਲ ਸਭ ਖਤਮ ਹੋ ਗਿਆ ਪ੍ਰਭੂ ਤੇਰਾ ਧੰਨਵਾਦ ਤੇਰਾ ਸ਼ੁਕਰ ਤੇਰਾ ਧੰਨਵਾਦ ਪਰਮੇਸ਼ਵਰ ਨੇ ਔਰਤ ਮਦਦਗਾਰ ਬਣਾਈ ਹੈ ਸਹਾਇਕਰ ਬਣਾਈ ਹੈ ਕਿ ਇਹਨੂੰ ਹੌਸਲਾ ਦੇਵੇ ਉਹਦਾ ਮਦਦਗਾਰ ਵੀ ਡਾਵਾਡੋਲ ਹੋ ਗਿਆ ਕਹਿੰਦੀ ਤੂੰ ਹਾਲੇ ਰੱਬ ਕਰੀ ਜਾਂਦਾ ਹਾਲੇ ਵੀ ਰੱਬ ਰੱਬ ਕਰੀ ਜਾਂਦਾ ਉਹਨੂੰ ਇਸ ਗੱਲ ਦਾ ਜ਼ਰੂਰ ਇਲਮ ਸੀਗਾ ਕਿ ਜਿਸ ਦਿਨ ਪਰਮੇਸ਼ਵਰ ਨੂੰ ਭਟਕਾ ਦੇਗਾ ਉਸ ਦਿਨ ਜ਼ਰੂਰ ਮਰ ਜਾਏਗਾ ਕਹਿੰਦੀ ਤੂੰ ਹਾਲੇ ਵੀ ਰੱਬ ਰੱਬ ਕਰੀ ਜਾਂਦਾ ਪਰਮੇਸ਼ਵਰ ਨੂੰ ਭਟਕਾ ਤੇ ਮਰ ਜਾ ਉਹ ਕਹਿੰਦਾ ਚੰਗਾ ਚੰਗਾ ਤਾਂ ਰੱਬ ਕੋਲ ਲਈਏ ਤੇ ਬੁਰਾ ਨਾ ਲਈਏ ਅੱਜ ਲੋਕ ਕੋਈ ਵੀ ਬੁਰਾ ਲੈਣਾ ਪਸੰਦ ਅੱਜ ਤੂੰ ਚਾਹੁੰਦਾ ਮੇਰੇ ਕੋਲ ਵਧੀਆ ਘਰ ਹੋਵੇ ਵਧੀਆ ਕਾਰ ਹੋਵੇ ਵਧੀਆ ਕੋਠੀ ਹੋਵੇ ਹੈ ਜੇ ਨਿਆਣਿਆਂ ਦੀ ਗੱਲ ਕਰੀਏ ਤੇ ਕੋਈ ਵੀ ਨਹੀਂ ਚਾਹੁੰਦਾ ਮੇਰੇ ਘਰੇ ਹੁੰਦੀ ਜਾਵੇ ਬੋਲੋ ਹੈ ਕੋਈ ਅੱਜ ਤੂੰ ਚਾਹੁੰਦਾ ਸਾਡੇ ਘਰੇ ਮੁੰਡਾ ਲੈ ਜਿਹੜਾ ਵੀ ਆਉਂਦਾ ਮੇਰੇ ਦੁਆਰ ਅੱਜ ਵੀ ਦੁਆਰ ਨੂੰ ਸਾਡੇ ਘਰੇ ਮੁੰਡਾ ਹੋਵੇ ਸਾਡੇ ਘਰੇ ਮੁੰਡਾ ਹੋਵੇ ਜੇ ਸਾਰੇ ਘਰੇ ਮੁੰਡੇ ਹੋਏ ਤਾਂ ਵਿਆਹ ਨਹੀਂ ਕਿੱਥੇ ਆ ਤੇ ਛੜੇ ਤੁਰੇ ਫਿਰਨਗੇ ਫਿਰ ਕਲੇਸ਼ ਲੜਾਈਆਂ ਝਗੜੇ ਵਧਣਗੇ ਕੋਈ ਵੀ ਬੁਰਾ ਨਹੀਂ ਲੈਣਾ ਚਾਹੁੰਦਾ ਯਾਦ ਰੱਖੋ ਬੋਲੋ ਸਾਰੇ ਹਾਲੇਲੂਇਆ ਯਾਦ ਰੱਖੋ ਮੇਰਾ ਪ੍ਰਭੂ ਮਹਾਨ ਅਯੂਬ ਤੇ ਬਿਪਤ ਆਈ ਉਹਨੇ ਕਿਹਾ ਜਿਵੇਂ ਕੋਈ ਝੰਡੀਆਂ ਤੀਵੀਆਂ ਵਿੱਚੋਂ ਬੋਲਦੀ ਹੈ ਉਵੇਂ ਤੂੰ ਵੀ ਬੋਲਦੀ ਹੈ ਤੂੰ ਤਾਂ ਰੱਬ ਦੀ ਭਗਤਣੀ ਹੈ ਤੂੰ ਤਾਂ ਰੱਬ ਦੀ ਦਾਸੀ ਹੈ ਤੂੰ ਤਾਂ ਮੈਨੂੰ ਦਲੇਰੀ ਦੇਣ ਵਾਲੀ ਹੈ ਤੇ ਤੂੰ ਵੀ ਡਾਵਾਡੋਲ ਹੋ ਗਈ ਕਿ ਅਸੀਂ ਪਰਮੇਸ਼ਵਰ ਕੋਲ ਚੰਗਾ ਚੰਗਾ ਲਈਏ ਤੇ ਬੁਰਾ ਨਾ ਲਈਏ ਲਿਖਿਆ ਇਸ ਸਾਰੇ ਵਿੱਚ ਅਯੂਬ ਨੇ ਆਪਣੇ ਬੁੱਲਾਂ ਨਾਲ ਪਾਪ ਨਹੀਂ ਕੀਤਾ ਹਾਲੇਲੂਇਆ ਅਯੂਬ ਨੇ ਆਪਣੇ ਬੁੱਲਾਂ ਨਾਲ ਪਾਪ ਨਹੀਂ ਕੀਤਾ ਪਿਆਰਿਓ ਪਰਮੇਸ਼ਵਰ ਦਾ ਸ਼ੁਕਰ ਗੁਜ਼ਾਰ ਹੋਇਆ ਧੰਨਵਾਦ ਕੀਤਾ ਔਰ ਕੀ ਹੋਇਆ ਲਿਖਿਆ ਪਰਮੇਸ਼ਵਰ ਨੇ ਉਹਦੀ ਭਗਤੀ ਦੇ ਅਨੁਸਾਰ ਉਹਦੇ ਵਚਨ ਦੇ ਮੰਨਣ ਦੇ ਅਨੁਸਾਰ ਉਸ ਦੇ ਨਸੀਬਾਂ ਨੂੰ ਬਹਾਲ ਕੀਤਾ ਔਰ ਪਰਮੇਸ਼ਵਰ ਨੇ ਐਸੀ ਬਰਕਤ ਦਿੱਤੀ ਸਭ ਕੁਝ ਦੂਣਾ ਦੂਣਾ ਹੋ ਗਿਆ ਹਾਲੇਲੂਇਆ ਪੂਰੀ ਬਰਕਤ ਦੇ ਦਿੱਤੀ ਔਰ ਉਸ ਤੋਂ ਬਾਅਦ ਲਿਖਿਆ ਕਿ ਉਸਦੇ ਪਰਮੇਸ਼ਵਰ ਨੇ ਸਭ ਪੁੱਤਰ ਤਿੰਨ ਧੀਆਂ ਦਿੱਤੀਆਂ ਔਰ ਲਿਖਿਆ ਪੂਰੇ ਮੁਲਕ ਦੇ ਵਿੱਚ ਉਹਦੀਆਂ ਧੀਆਂ ਵਰਗੀਆਂ ਚੰਗੀਆਂ ਧੀਆਂ ਨਹੀਂ ਸੀ ਇਮਾਨਦਾਰ ਸੀ ਸਨਖੀਆਂ ਸੀ ਪਰਮੇਸ਼ਵਰ ਦਾ ਪੈਰ ਕਰਨ ਵਾਲੀਆਂ ਸੀ ਰੱਬ ਦਾ ਸਤਿਕਾਰ ਕਰਨ ਵਾਲੀਆਂ ਸੀ ਰੱਬ ਦੇ ਦਾਸਾਂ ਦਾ ਆਦਰ ਕਰਨ ਵਾਲੀਆਂ ਸੀ ਸਭ ਕੁਝ ਪਰਮੇਸ਼ਵਰ ਨੇ ਦੂਣਾ ਦੂਣਾ ਕਰਕੇ ਦੇ ਦਿੱਤਾ ਬੋਲੋ ਸਾਰੇ ਹਾਲੇਲੂਇਆ ਹਾਲੇਲੂਇਆ ਉਹ ਮੇਰਾ ਮਹਾਨ ਪਰਮੇਸ਼ਵਰ ਜੋ ਦਿਆਲੂ ਹੈ ਵਫਾਦਾਰ ਹੈ ਪੀੜ੍ਹੀ ਦਰ ਪੀੜ੍ਹੀ ਸਹਾਇਤਾ ਕਰਦਾ ਹੈ ਉਹਦੇ ਵਾਅਦੇ ਸੱਚੇ ਨੇ ਉਹ ਪਰਮੇਸ਼ਵਰ ਪੀੜ੍ਹੀ ਦਰ ਪੀੜ੍ਹੀ ਸਾਡੀ ਸਹਾਇਤਾ ਕਰੇਗਾ ਬੋਲੋ ਸਾਰੇ ਹਾਲੇਲੂਇਆ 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 ਲਿਖਿਆ ਨਾ ਉੱਥੇ ਭੁੱਖ ਨਾ ਪਿਆਸ ਨਾ ਭਲੋਂ ਨਾ ਤੇ ਪਵੇਗੀ ਪਰਮੇਸ਼ਵਰ ਉਹਨਾਂ ਦੀ ਅੱਖਾਂ ਦੇ ਅੰਜੂ ਪੂੰਝ ਦੇਵੇਗਾ ਉੱਥੇ ਫਿਰ ਆਨੰਦ ਹੀ ਆਨੰਦ ਹੋਏਗਾ ਮੇਰੇ ਭੈਣ ਭਿਓ ਇਸ ਆਨੰਦ ਨੂੰ ਪ੍ਰਾਪਤ ਕਰਨ ਦੇ ਲਈ ਜ਼ਰੂਰ ਹੈ ਕਿ ਅਸੀਂ ਪ੍ਰਭੂ ਦੇ ਵਚਨਾਂ ਨੂੰ ਅਪਣਾਈਏ ਪ੍ਰਭੂ ਦੀ ਬਾਣੀ ਦਾ ਸਤਿਕਾਰ ਕਰੀਏ ਉਹਦੀ ਆਗਿਆ ਦਾ ਪਾਲਣ ਕਰੀਏ ਔਰ ਜੋ ਪਰਮੇਸ਼ਵਰ ਨੇ ਹੁਕਮ ਲਾਏ ਨੇ ਉਹਦੇ ਮੁਤਾਬਕ ਅਸੀਂ ਕਰੀਏ ਆਪਣੇ ਆਪ ਨੂੰ ਤਿਆਰ ਕਰੀਏ ਬੋਲੋ ਸਾਰੇ ਹਾਲੇਲੂਇਆ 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 ਉਹ ਮਹਾਨ ਪਰਮੇਸ਼ਵਰ ਦੀ ਕਿਰਪਾ ਕਰਨ ਵਾਲਾ ਅੱਜ ਪ੍ਰਭੂ ਦੇ ਦਾਸ ਨੇ
ਪ੍ਰਭੂ ਦੀ ਮਹਿਮਾ ਦੇ ਲਈ, ਵਡਿਆਈ ਦੇ ਲਈ, ਇਹ ਗਵਾਹੀ ਨੂੰ ਦੱਸਣ ਦੇ ਲਈ ਕਿ ਮੈਂ ਅੱਜ ਤੋਂ ਇੰਨੇ ਸਾਲ ਤੋਂ ਪ੍ਰਭੂ ਦੇ ਵਿੱਚ ਕਾਇਮ ਹਾਂ। ਅੱਜ ਇਹਨਾਂ ਤੁਸੀਂ ਸਿੱਖੀਏ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪ੍ਰਭੂ ਵਿੱਚ ਕਦੀ ਬਣ ਜਾਈਏ, ਕਦੀ ਲਿਖਿਆ ਮੁਬਾਰਕ ਹੋਏ ਜਿਹਨੇ ਆਪਣਾ ਘਰ ਚਟਾਨ ਉੱਤੇ ਬਣਾਇਆ। ਹਨੇਰੀਆਂ ਵਗੀਆਂ, ਮੀਂਹ ਪਿਆ, ਉਸ ਘਰ ਨੂੰ ਧੱਕਾ ਮਾਰਿਆ ਗਿਆ ਪਰ ਉਹ ਡਿੱਗਿਆ ਨਹੀਂ। ਲੇਕਿਨ ਮੂਰਖ ਉਹ ਇਨਸਾਨ ਹੈ ਜਿਹਨੇ ਆਪਣੇ ਨੀਂਹ ਰੇਤ ਉੱਤੇ ਰੱਖੀ। ਹਨੇਰੀ ਆਈ, ਤੂਫਾਨ ਆਇਆ, ਉਸ ਘਰ ਨੂੰ ਧੱਕਾ ਮਾਰਿਆ ਪਰ ਟਹਿ ਗਿਆ। ਹੁਣ ਦੱਸੋ ਕਿਹੜਾ ਘਰ ਵਧੀਆ, ਜਿਹੜਾ ਟਹਿ ਜਾਵੇ ਉਹ, ਜਾਂ ਜਿਹੜਾ ਚਟਾਨ ਤੇ ਬਣਿਆ ਹੋਇਆ ਮਜ਼ਬੂਤ ਘਰ ਹੈ? Hallelujah, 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 hallelujah
ਪਕਸ਼ੀ ਕਹਿੰਦੇ ਨੇ ਫਲ ਪਾਇਆ ਹੈ ਵਿਕਸ਼ ਕਾ
और बीज को कोई बात है नजर तेरा फल करता है तेरे पत्तियां तेरे रिखा कीतियां नहीं फल खाया है वृक्ष का और बीज को कोई बात अब पूर्णा हमारा कर्म है यानी कि सादा तरह का बांधा किसी को मुट्ठी चलके तेरे को दुख आ गया अब पूर्णा हमारा धर्म नहीं हम जलेंगे तेरे बोलो हालेलुया हालेलुया लेकिन आज तो इंसान की कर दे तो दुख सौदा बीमारी होगी है ना वो तो छाने के कर जाते ने जिनी देर को क्या खान की देखो क्या था पैसा एक पचास रुपए का आवत है लड्डू मोके गिराने बढ़ गए जब तक लड्डू नहीं देर बड़े दोस्त अपना मित्र है जो लड्डू मोके से मुड़ गिराने बाय बाय बता याद रखो आज प्रभु में वफादार साडा प्रभु महान है वफादार रहा आखिरी दम तक प्रभु यीशु मसीह पर देने जो प्रभु यीशु मसीह जी को फड़ वास्ते आए प्रभु कहते हो ये ਤੁਸੀਂ ਮੈਨੂੰ ਚੋਰਾਂ ਦੇ ਦਾਗ ਪੱਤਰ ਫੜਨ ਵਾਸਤੇ ਆਏ ਹੋ ਮੈਂ ਉਹੀ ਇਸ ਵਾਰ ਜਿਹੜਾ ਤੁਹਾਡੇ ਮਹੱਲਿਆਂ ਵਿੱਚ ਤੁਹਾਡੀਆਂ ਗਲੀਆਂ ਵਿੱਚ ਤੁਹਾਡੇ ਨਗਰਾਂ ਵਿੱਚ ਫਿਰਦਾ ਸੀ ਤੁਸੀਂ ਮੈਨੂੰ ਸੁਣਿਆ ਭੇਜ ਕੇ ਮੈਂ ਤੁਹਾਡੇ ਕੋਲ ਆ ਜਾਂਦਾ ਬੋਲੋ ਹਾਲੇਲੂਇਆ ਯਿਸੂ ਮਸੀਹ ਆਪਣੀ ਦਮ ਤੱਕ ਵਫਾਦਾਰ ਹੈ ਬੋਲੋ ਹਾਲੇਲੂਇਆ ਇਸੇ ਤਰ੍ਹਾਂ ਅਸੀਂ ਵੀ ਕਰਨਾ ਵਫਾਦਾਰ ਦਾ ਬਰਕਤ ਆਈਏ ਇਸ ਸਮੇਂ ਮੈਂ ਚਾਹਾਂਗਾ ਰਾਤ ਦੇ ਵਿੱਚ ਦਾਸ ਦੇ ਲਈ ਪ੍ਰਭੂ ਨੇ ਹੁਣ ਤੱਕ ਇਹਨਾਂ ਨੂੰ ਸੰਭਾਲ ਕੇ ਰੱਖਿਆ ਔਰ ਅੱਜ ਤੱਕ ਉਹ ਕੁਝ ਵਫਾਦਾਰ ਪ੍ਰਭੂ ਦੇ ਦਾਸਾਂ ਦਾ ਮਾਨ ਕਰਦੇ ਨੇ ਪ੍ਰਭੂ ਦੇ ਵਚਨ ਦਾ ਅਨੁਸਾਰ ਚੱਲਦੇ ਨੇ ਔਰ ਜਿਹੜੇ ਹੁਕਮ ਪ੍ਰਭੂ ਨੇ ਦਿੱਤੇ ਨੇ ਉਹਨਾਂ ਦਾ ਪਾਲਣ ਕਰਦੇ ਨੇ ਔਰ ਪ੍ਰਭੂ ਦੀ ਸੇਵਾ ਕਰ ਰਹੇ ਨੇ ਆਪਣੇ ਦਾਨ ਦਸਾਉਣ ਦੇ ਵਿੱਚ ਆਗਿਆ ਕਾਰੀ ਵਿੱਚ ਵਫਾਦਾਰੀ ਵਿੱਚ ਅੱਜ ਤੱਕ ਪ੍ਰਭੂ ਵਿੱਚ ਵਫਾਦਾਰ ਨੇ ਮੈਂ ਇਸ ਗੱਲ ਦਾ ਗਵਾਹ ਔਰ ਮੇਰੀ ਦੁਆ ਹੈ ਕਿ ਪ੍ਰਭੂ ਆਪਣੇ ਦਾਸ ਦਿਨ ਦੀ ਰਾਤ ਆਪਣੀ ਧਰਤੀ ਦੇ ਵਿੱਚ और प्रभु अपने महिमा के नाम से इस्तेमाल करें और सर्वनाश से किस सब सब को बोलो दोस्तों को बोलो हालेलुया आइए ऐसा चाहता कि मानव जीवन मेरे पति आगे आकर ताकि आप सारे मिलके आज मन ब्लेस करिए प्रभु के विच प्रभु ने पिछले साल में विच पिछले दिनों में संभाल के रखा और वाले दिनों में और विच बरकत में इस्तेमाल करें और जो निशाना लेके चले ने सेवकाई का अपने काम करता उस विच प्रभु ने कामयाब करे इस रंग पहले तो सिर्फ प्यारे बने सेवक का काम बहुत औखा है कई बड़े लोग अपने घर में अपने बिस्तर में रानियों में सोते होते हैं रब ने दास रोड के होते हैं सड़क के होते हैं लोग कई बड़ी आम प्रोग्राम ब्याह शादी पार्टी है बहुत अच्छे गुलाब शांति बनी रहे दोष ना लाओ कि दोष लाया ठीक है जिस मायर का गिनोगे उस गिणिया मैं प्रभु का धन्यवाद करता मैं सीखिया मैं अज तक कभी रब के दासों के खिलाफ नहीं बोलता मैं सत्कार करता और इब्रानियों का खत मेरा बाप की पहली आयत लिखा है परमपिता का प्रेम बढ़िया रहे परोपकारी करनी ना भूलो कई ने बिन पछाने दूता को अपने घर उतार के उनकी सेवा करके प्रभु की बरकतों को हासिल किया तो ये जी खूबी है जो लियाकत है प्रभु के दास की दासी में है और प्रभु के दासों का मान करते हैं और प्रभु का धन्यवाद आज उस मान के हिफत में प्रभु इन्हें मान दे रहा है गॉड ब्लेस यू प्रभु आशीष दे
हालेलुया हालेलुया सो बस जीवन अपने वैभव के शब्द महान परमेश्वर इन समाज तक समाज जिंदा रखा मैं परमेश्वर का धन्यवाद करना जो 3 साल तक मन समाज कर गया और 3 साल पहला रविदास मेरे फादर साहब आज करता है मैं परमात्मा जा परमात्मा पाने के बाद तब उसके नाल जैसा मैं चलिया तब उन्हें बिगाड़ कर रखी की थी पर देखो तो भी कटिया गया माँ बाप ने कल बार कर रखा फिर 7 साल और बार गया बहुत सारे तरीके खाते वो खा भी गया हर तरीके ना दोस्त कर गए लेकिन वो परमेश्वर ने तुम छड़ गया उस परमेश्वर की बहुत बड़ी करती कृपा 1995 के बीच रविदास पास अंतर के द्वारा मैंने महसूस किया गया मैंने महसूस किया गया कि पुत्र पास गया 1996 के बीच जान के मैं सेव के लिए इंतजार करने चला थी सेव के शहर में जान के बाहर का लड़की मैं पास आने के जाते बड़े खुले में मैं पास आने के सेव का ही थी सेव के घर में बहुत अच्छी है अगर मैं सेव का इंतजार कर छानवे सेव के पास करने के बाद छानवे से मुझे मैरिज हुई और फिर 99 दिन में बीमार हो गया मेरा बेटा जो मेरा वजन थीगा 65 किलो तो मेरा वजन 40 किलो रह गया मेरे लोई मोशन में लगे थी 15 घंटा डालना थी हालत मेरी खराब थी कि मैं बात नहीं करता मैं परमेश्वर से गल की थी मैंने प्रभु ने एक गल पूछा कि जिंदगी क्यों ना जपाओ मैं कहा प्रभु मैं जिंदगी क्यों ना परमेश्वर ने देखो गल की मेरा काम कर अगर प्रभु मैं कैसे काम करा फिर पहले उस परमेश्वर की मर्जी थी और 2000 के बीच जब मैं परमेश्वर से गल की थी मैं सवेरे तड़के साढ़े लग गया सिगा सवेरे तड़के 4 बजे उठना और चर्च के बीच जाके 2:30 घंटे बैठ के प्रार्थना करनी परमेश्वर से करोड़ा कि प्रभु तू मन से गल कर मैं किसी डॉक्टर के कोल नहीं गया परमेश्वर ने मेरी गाइड की और मैं दिनों के बीच ही ठीक होना शुरू गया और मैं हर संडे से संडे खाना बनाना बना के स्टेशन के उत्ते जो अन्ने आ कुड़ी आ लगने आ उन्हें वास्ते खाना बना के प्रदान के होना और परमेश्वर देख के प्रार्थना कर रहा एक साल बाद मैं मुझे मेरा चर्च रखा सन 2000 को मैं इस जगह के बीच सेवकी कर रहा जो सेवकाई जी असि थोड़ी छोटी जी गल समझते हैं सेवकाई कंडिया चलने वाली गल है सेवकाई कंडिया चलने वाली गल है उस परमेश्वर ने मनु जो मौत के मूह के तो परमेश्वर ने क्या आख्या मेरा काम कर अब परमेश्वर का जो काम कर रहे हैं सेवकाई भी बहुत सारे होते हैं सेवके के लिए बहुत सारे होते हैं लेकिन उस परमेश्वर के नाम बफा साहब अपना पसंद नहीं करते अरे 2003 साढ़े 2005 साल की डेथ हो गई मेरे फादर साहब भी आप फिरोजपुर के लिए जाना छड़ दिता फिर अंदर फिरता जरा सी टुट गया सीगा 2003 के बीच वापस जदों असि फिर जरा पास उन्होंने मिले ਸਾਡੇ 2 ਬੇਟੀਆਂ ਸੀਗੀਆਂ ਬੇਟੀਆਂ ਦੇ ਕੱਪੜੇ ਜਿਹੜੇ ਸੀਗੇ ਅਸੀਂ ਲੜਕਿਆਂ ਵਾਲੇ ਪਾ ਕੇ ਰੱਖਦੇ ਸੀ ਜਿਸ ਤਰ੍ਹਾਂ ਬੇਟੇ ਹੁੰਦੇ ਆ ਪੜਾਣਕਲਾ ਪਸ ਚਰਜੀ ਦੇ ਘਰ ਦੇ ਵਿੱਚ ਅਸੀਂ ਜਦੋਂ ਬਲਕੀ ਦੀ ਗਏ ਤੇ ਪਸ ਸਾਹਿਬ ਨੇ ਬੇਟੇ ਨੂੰ ਬੇਟੇ ਨੂੰ ਬੁਲਾਇਆ ਤੇ ਵਾਹਿਬ ਨੇ ਕਿਹਾ ਪਸ ਸਾਹਿਬ ਕਿ ਬੇਟੇ ਦੀਆਂ ਬੇਟੀਆਂ ਆ ਪਸ ਸਾਹਿਬ ਉਹਨਾਂ ਦਾ ਨਿਹਰ ਸੁੱਟ ਗਿਆ ਉਸੇ ਵਕਤ ਸਾਡੇ ਵਾਸਤੇ ਪ੍ਰਾਰਥਨਾ ਕੀਤੀ ਕਿ ਪਰਮੇਸ਼ਰ ਨੇ ਸਾਨੂੰ ਬੇਟਾ ਦਿੱਤਾ ਮੇਰੇ ਪਿਆਰਿਓ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ
ਇਹ ਜਦੋਂ ਅਸੀਂ ਥੋੜਾ ਜਿਹਾ ਵੀ ਮੇਰੀ ਸ਼ੁਰੂ ਤੋਂ ਆਦਤ ਰਹੀ ਆ ਜਦੋਂ ਮੈਂ ਭੁੱਖ ਵਿੱਚ ਜਾਂਦਾ ਸੀ ਜਾਂ ਮੈਂ ਪਾਸ ਹੁੰਦਾ ਸੀ ਜਦੋਂ ਮੈਂ ਲੱਤਾਂ ਖੜਦਾ ਸੀ ਉਹਨਾਂ ਦੇ ਨਾਲ ਮੈਂ ਬੈਠ ਕੇ ਜਿੰਨੇ ਗੱਲਾਂ ਕਰਦਾ ਸੀ ਮੈਨੂੰ ਬਹੁਤ ਸਾਰਾ ਆਨੰਦ ਮਿਲਦਾ ਸੀ ਮੈਂ ਫਿਰ ਸੁਪਨੇ ਦੇ ਵਿੱਚ ਮੈਨੂੰ ਪਰਮੇਸ਼ਰ ਮੈਂ ਗਿਆ ਪ੍ਰਵੇਸ਼ ਪਰ ਦੇ ਵਿੱਚ ਜਦੋਂ ਮੈਂ ਗਿਆ ਜਿਹੜਾ ਬੋਲਦਾ ਘਰ ਬਬਦਾਸ ਪਾਸਟਰ ਕੇ ਸਿੱਖੋ ਮੰਦਰ ਕੋਲ ਉੱਧਰ ਅੰਦਰ ਪੈ ਗਿਆ ਪਾਸਾ ਤੇ ਬਜ਼ੁਰਗ ਮਾਰ ਉਹਨਾਂ ਦੇ ਲੱਤਾਂ ਕੁੱਟ ਰਹੇ ਮੈਂ ਜਾ ਕੇ ਗੋਡੇ ਨੇ ਫੜਿਆ ਜਦੋਂ ਮੈਂ ਉਹਨਾਂ ਦੇ ਹੱਥ ਲਾਇਆ ਉਹਨਾਂ ਨੇ ਮੈਨੂੰ ਕਹਿੰਦੇ ਨਹੀਂ ਇੱਧਰ ਨਹੀਂ ਪਾਪੇ ਕਮਰੇ ਜਾਓ ਫਿਰ ਮੈਂ ਪਾਪੇ ਕਮਰੇ 'ਚ ਗਿਆ ਪਰ ਸਾਹਮਣੇ ਪਏ ਉਸ ਦਿਨ ਤੋਂ ਪਰਮੇਸ਼ਰ ਨੇ ਸਿਖਾ ਤਾ ਕਿ ਫਿਰ ਮੈਂ ਵੀ ਤੁਹਾਡੇ ਆਗੂ ਬਣ ਰਹੇ ਮੇਰੇ ਪਿਆਰੋ ਅੱਜ ਅਸੀਂ ਸਿੱਖਣਾ ਇਹਨਾਂ ਗੱਲਾਂ ਨੂੰ ਅਸੀਂ ਅੱਜ ਸਿੱਖਣਾ ਮੇਰਾ ਆਗੂ ਅਸੋ ਖੜੇ ਹੋ ਗਏ ਅੱਜ ਤੁਸੀਂ ਇਹਨਾਂ ਨੂੰ ਸਮਝ ਸਕਦੇ ਹਾਂ ਕਿ ਪਰਮੇਸ਼ਰ ਨੇ ਜੋ ਮੈਨੂੰ ਸਿਖਾਇਆ ਬਾਹਰ ਤਰੀਕੇ ਨਾਲ ਮੈਂ ਤਾਂ ਆਦਰ ਕਰਦਾ ਸਿਰ ਪੈਣ ਪ੍ਰਭੂ ਮੈਂ ਚਾਹੁੰਦਾ ਕਿ ਜਦੋਂ ਤੁਸੀਂ ਆਦਰ ਕਰਨਾ ਸਿੱਖ ਜਾਓਗੇ ਤੁਸੀਂ ਪਰਮੇਸ਼ਰ ਦੇ ਕੋਲ ਆਸ਼ੀਸ ਲੈ ਲਓਗੇ ਹਾਲੇਲੂਇਆ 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 ਸਿੱਖ ਜਿਹੜੀ ਆ ਉਹਨੂੰ ਛੋਟੀ ਚੀਜ਼ ਨਾ ਸਮਝੋ ਮੈਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਇਸ ਕਰਕੇ ਅੱਜ ਪ੍ਰਭੂ ਦੇ ਦਾਸ ਨੂੰ ਬੁਲਾਇਆ ਕਿ ਜਿਹੜਾ 30 ਸਾਲਾਂ ਦੇ ਵਿੱਚ ਮੈਨੂੰ ਸੰਭਾਲ ਕੇ ਰੱਖਿਆ ਮੈਨੂੰ ਜੋ ਸਿਖਾਇਆ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਸ ਪਰਮੇਸ਼ਰ ਨੇ ਮੈਨੂੰ ਕੋਈ ਕਮੀ ਨਹੀਂ ਛੱਡੀ ਜੇ ਤੁਸੀਂ ਵਫਾਦਾਰ ਹੋਵੋਗੇ ਪਰਮੇਸ਼ਰ ਤੁਹਾਨੂੰ ਵੀ ਕੋਈ ਕਮੀ ਨਹੀਂ ਛੱਡੇਗਾ ਹਾਲੇਲੂਇਆ ਹਾਲੇਲੂਇਆ ਦੁੱਖ ਦੇ ਆਸੂ ਨਹੀਂ ਮੌਤ ਦੇ ਆਸੂ ਨਹੀਂ ਗਰੀਬੀ ਦੇ ਆਸੂ ਨਹੀਂ ਲੇਕਿਨ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਮੈਂ ਬਹੁਤ ਸਫਲ ਜਿਹੜਾ ਇਨਸਾਨ ਹਾਂ ਕਠੋਰ ਹਾਂ ਮੇਰੇ ਸਾਹਮਣੇ ਬੰਦਾ ਵੱਡਿਆ ਜਾਏ ਮੇਰੀ ਅੱਖ ਚੋਂ ਆਸਮਾਨ ਡਿੱਗਦਾ ਲੇਕਿਨ ਜਦੋਂ ਮੈਂ ਖੁਸ਼ ਹੁੰਦਾ ਮੈਂ ਆਨੰਦ ਹੁੰਦਾ ਤਾਂ ਮੇਰੀਆਂ ਹੱਥਾਂ ਆਸਮਾਨ ਨਾਲ ਭਰ ਲੈਂਦੇ ਇਸ ਤਰ੍ਹਾਂ ਤੁਸੀਂ ਦੇਖਿਆ ਪਾਸ ਜੀਵਨ ਉਹਨਾਂ ਨੇ ਆਪਣੀ ਜ਼ੁਬਾਨੀ ਦੱਸਿਆ ਕਹਿਣ ਤੋਂ ਨਹੀਂ ਪਰ ਲਿਖਿਆ ਦਰਖਤ ਆਪਣੇ ਫਲਾਂ ਤੋਂ ਪਛਾਣਿਆ ਦਰਖਤ ਆਪਣੇ ਫਲਾਂ ਤੋਂ ਪਛਾਣਿਆ ਬਸ ਜੀਵਨ ਜਦੋਂ ਤੋਂ ਪ੍ਰਭੂ ਵਿੱਚ ਚੱਲੇ ਨੇ ਆਪਣੀ ਜਵਾਨੀ ਤੋਂ ਅੱਜ ਤੱਕ ਵਧਾਰ ਰਹੇ ਨੇ ਪ੍ਰਭੂ ਦੇ ਦਾਸਾਂ ਦਾ ਮਾਣ ਕੀਤਾ ਸਾਡੇ ਬਜ਼ੁਰਗ ਪਾਸਟਰ ਕਰਮਚੰਦ ਜੀ ਜੋ ਅੱਜ ਇਸ ਸੰਸਾਰ ਵਿੱਚ ਨਹੀਂ ਬਲਕਿ ਪ੍ਰਭੂ ਦੇ ਨਾਮ ਉੱਤੇ ਨੇ ਮਨੋਂ ਵੱਡਾ ਬੇਟਾ ਔਰ ਥਾਮਸ ਮੇਰਾ ਛੋਟਾ ਭਾਈ ਔਰ ਇੱਕ ਹੋਰ ਇਮਾਨੁਅਲ ਅਸੀਂ ਤਿੰਨ ਭਾਈਆਂ ਤਿੰਨੇ ਪ੍ਰਭੂ ਦੀ ਸੇਵਾ ਵਿੱਚ ਹੈ ਪ੍ਰਭੂ ਦਾ ਧੰਨਵਾਦ ਔਰ ਸੱਚਮੁੱਚ ਮੈਂ ਹੱਥ ਦੇਖਦਾ ਕਿ ਬਹੁਤ ਸਾਰੇ ਜੋ ਬਸ ਸਾਹਿਬਾਨ ਨੇ ਪ੍ਰਭੂ ਵਿੱਚ ਬਸ ਦਰਮਚੰਦ ਜੀ ਖੜੇ ਕੀਤੇ ਹੋਏ ਸੇਵਕ ਨੇ ਉਹਨਾਂ ਵਾਲਾ ਮਾਣ ਮੈਨੂੰ ਦਿੰਦੇ ਨੇ ਮੈਂ ਇਸਦੇ ਲਈ ਸ਼ੁਕਰਗੁਜ਼ਾਰ ਔਰ ਮੈਂ ਜਦੋਂ ਆਪਣੀ ਸੇਵਕਾਈ ਦੇ ਕੰਮ ਨੂੰ ਸ਼ੁਰੂ ਕੀਤਾ ਮੈਂ ਪ੍ਰਭੂ ਦੇ ਲਈ ਇੱਕੋ ਹੀ ਪ੍ਰਾਰਥਨਾ ਕੀਤੀ ਪ੍ਰਭੂ ਜਿਸ ਤਰ੍ਹਾਂ ਮੇਰੇ ਬਾਪ ਨੂੰ ਇਸਤੇਮਾਲ ਕੀਤਾ ਹੈ ਉਸੇ ਤਰ੍ਹਾਂ ਮੈਨੂੰ ਇਸਤੇਮਾਲ ਕਰਿਓ ਮੈਂ ਉਸੀ ਸੇਵਾ ਨਹੀਂ ਕਰਨੀ ਇਹ ਨਹੀਂ ਕਿ ਗੱਲ ਚ ਚੋਲਾ ਪਾ ਕੇ ਮੈਂ ਹਾਂਜੀ ਭੈਣ ਜੀ ਤੁਹਾਡੇ ਘਰ ਬਦਲੀ ਗਈ ਹਾਂਜੀ ਭਾਜੀ ਤੁਸੀਂ ਦੌਰਾ ਕਰਨੀ ਇਹੋ ਜਿਹੀ ਸੇਵਕਾਈ ਮੈਂ ਨਹੀਂ ਕਰਨਾ ਔਰ ਮੈਂ ਕਦੀ ਆਪਣੇ ਮੂੰਹ ਨਹੀਂ ਕਹਿੰਦਾ ਕਿ ਮੈਂ ਤੁਹਾਡੇ ਕੋਲ ਕਮੀ ਕਰਨ ਵਾਸਤੇ ਆਵਾਂ ਯਾਦ ਰੱਖੋ ਮੇਰਾ ਮਹਾਨ ਪਰਮੇਸ਼ਰ ਕਿਰਪਾ ਸਕਦਾ ਜਿਸ ਤਰ੍ਹਾਂ ਮਾਸ ਜੀ ਨੇ ਦੱਸਿਆ ਲੁਧਿਆਣੇ ਦੇ ਵਿੱਚ ਕੜਾਣੀ ਕਲਾ ਵਿੱਚ ਸੰਗਤ ਸੀ ਮੀਨਾ ਔਰ ਇਹ ਦੋਨੋਂ ਮਿਲੇ ਗਲੋਰੀ ਗ੍ਰੇਸ ਛੋਟੀਆਂ ਛੋਟੀਆਂ ਸੀ ਵਾਈ ਕਟਿੰਗ ਸੀ ਬੜੀਆਂ ਸੋਹਣੀਆਂ ਨਿਕਰਾਂ ਪਾਈਆਂ ਸ਼ਰਟਾਂ ਪਾਈਆਂ ਅਤੇ ਮੈਨੂੰ ਨਹੀਂ ਸੀ ਪਤਾ ਮੇਰੇ ਧਿਆਨ ਵਿੱਚ ਨਹੀਂ ਸੀ ਜਿਸ ਤਰ੍ਹਾਂ ਮੁੰਡਿਆਂ ਨੂੰ ਬੁਲਾਈਦਾ ਨਾ ਇਸ ਤਰ੍ਹਾਂ ਮਾਹੌਲ ਕਿੱਦਾਂ ਅਤੇ ਜਦੋਂ ਮੀਨਾ ਨੇ ਮੇਰੇ ਕੋਲ ਖੜੇ ਹੋ ਕੇ ਕਿਹਾ ਬਸ ਜੀ ਇਹ ਮੁੰਡੇ ਨੇ ਇਹ ਕੁੜੀਆਂ ਨੇ ਯਾਰ ਉਹ ਰੱਬ ਜਾਣਦਾ
जो समय मेरे दिल की बीत गई और एक ऐसा तीर मेरे दिल के विच वज्या जिहड़ा मैनूं सता रहा सी कि तू मैनूं दुखी कर दिता है, तू मैनूं दुखी कर दिता है, तू मैनूं ठोकर लाई है। मेरा चैन जाना रहा, सिर्फ आदि उस घर विच प्रवेश किया, सिर्फ पानी भी नहीं सी पीता। मैं बहुत परेशान हो गया, मैं तो परेशान हुआ, मैं दुख विच अपने प्रभु नाल गल करता, मैं प्रार्थना की प्रभु मैं इस बच्चे को दुखी किया है, मैं परेशान किया, मैं क्यों ऐसा पूछा जो पिता जिस तरह मुंडे को लाई गया। मैं प्रभु के अगे प्रार्थना करनी शुरू की थी। प्रभु ने मैंने कहा घबरा ना, हूं इन्होंने वास्ते प्रार्थना कर, हूं मैं अज ही अपने पुत्र दे दिया। पुत्र होएगा और नाम बिलपस ਮੇਰੇ ਕੋਲ ਅੱਜ ਵੀ ਤਰੀਕੀ ਯਾਦ ਮੇਰੀ ਰਹਿ ਦਿੰਦੇ ਠੀਕ ਪ੍ਰੋਫੈਸ਼ਨ ਨੌ ਮਹੀਨੇ ਬਾਅਦ ਕੈਂਪਸ ਦੇ ਦਿੱਤਾ ਕਹਿੰਦਾ ਜੀ ਔਰ ਪੁੱਛਾ ਧੰਨਵਾਦ ਇਸ ਗੱਲ ਦੇ ਵਿੱਚ ਪ੍ਰਭੂ ਦਾ ਮੈਂ ਧੰਨਵਾਦ ਕਰਦਾ ਮਹਾਨ ਪਰਮੇਸ਼ਰ ਆਦਰ ਦੇ ਯੋਗ ਹੋਏ ਲੇਕਿਨ ਫਿਰ ਵੀ ਜੋ ਇਹਨਾਂ ਵੱਲੋਂ ਮੈਨੂੰ ਆਦਰ ਮਿਲਿਆ ਜਾਂ ਮਿਲ ਰਿਹਾ ਇਸ ਦੇ ਲਈ ਮੇਰੇ ਕੋਲ ਸ਼ਬਦ ਨਹੀਂ ਹੈ ਹਰ ਤਰੀਕੇ ਦੇ ਨਾਲ ਮੇਰਾ ਅੱਛਾ ਖਾਣ ਪਾਣ ਸਾਡਾ ਸੂਟ ਪਾਇਆ ਕਿ ਅੱਜ ਹੀ ਇਸ ਬੰਦਗੀ ਦੀ ਖੁਸ਼ੀ ਵਿੱਚ ਪਾਇਆ ਕਰਨਾ ਮੇਰਾ ਮਾਸਟਰ ਨੇ ਕਿਹਾ ਕਿ ਉਹ ਤਾਂ ਸਾਰੇ ਕਿਤੇ ਤੋਂ ਹੀ ਆ ਮੈਂ ਤਾਂ ਚੱਲ ਕੋਈ ਬਾਤ ਕਰਦਾ ਨਹੀਂ ਕਈ ਵਾਰੀ ਆਪਾਂ ਦਿੰਦੇ ਹਾਂ ਬਾਅਦ ਦਾ ਕੀ ਫਾਇਦਾ ਯਾਦ ਰੱਖੋ ਬਹੁਤ ਅੱਛੇ ਅੱਛੇ ਪ੍ਰਭੂ ਦੇ ਦਾਸਾਂ ਨਾਲ ਮੇਲ ਹੋਇਆ ਹੈ ਸਾਡੇ ਨਾਲ ਮਾਸਟਰ ਬਾਲਾ ਸਿੰਘ ਸੀ ਪ੍ਰਭੂ ਦੇ ਦਾਸ ਸੀ ਪਹਿਲਾਂ ਅਰਦਾਸ ਨੰਬਰ ਦੇ ਵਿੱਚ ਬਦਮਾਸ਼ ਸੀ ਲੇਕਿਨ ਪ੍ਰਭੂ ਵਿੱਚ ਆ ਗਏ ਨੀਲ ਹੋ ਗਏ ਉਹਨਾਂ ਦੇ ਸ਼ਬਦ ਤੁਹਾਨੂੰ ਕਹਿਣ ਲੱਗਾ ਉਹ ਰੱਬ ਦਾ ਦਾਸ ਹਮੇਸ਼ਾ ਕਹਿੰਦਾ ਸੀ ਕਿ ਜਦੋਂ ਰੱਬ ਦਾ ਦਾਸ ਸਾਡੇ ਘਰ ਵਿੱਚ ਆਵੇ ਤੇ ਜੋ ਸੰਤੁਸ਼ਟ ਹੋ ਕੇ ਜਾਵੇ ਤੇ ਫਿਰ ਸਾਡੀ ਕਾਹਦੀ ਸੇਵਾ ਕਾਹਦੀ ਬਸਗੀ ਦਿਖਾਦੀ ਭਗਤੀ ਹੈ ਉਹਨਾਂ ਕੋਲ ਵੀ ਜਾਂਦਾ ਹੁਣ ਵੀ ਉਹਨਾਂ ਦਾ ਬੇਟਾ ਉਹ ਪ੍ਰਭੂ ਕੋਲ ਚਲੇ ਗਿਆ ਜਾਂਦਿਆਂ ਸਾਰ ਉਹਨਾਂ ਨੇ ਆਪਣਾ ਕਮਾਈ ਦਾ ਦਸਾਉਣ ਬੇਟਾ ਅੱਛਾ ਖਾਣਾ ਅੱਛਾ ਜੋ ਵੀ ਕੁਛ ਸਮਾਨ ਪ੍ਰਭੂ ਦਾ ਧੰਨਵਾਦ ਇਸ ਵਾਸਤੇ ਕਹਿ ਲਓ ਜੇ ਰੱਬ ਦਾ ਦਾਸ ਖੁਸ਼ ਹੈ ਤੇ ਰੱਬ ਖੁਸ਼ ਹੈ ਇਸੇ ਵਾਸਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਜਿਹੜਾ ਮੇਰੇ ਛੋਟੇ ਤੋਂ ਛੋਟੇ ਦਾਸ ਨੂੰ ਕਬੂਲ ਕਰਦਾ ਮੈਨੂੰ ਕਬੂਲ ਕਰਦਾ ਹੈ ਜਿਹੜਾ ਮੈਨੂੰ ਕਬੂਲ ਕਰਦਾ ਮੇਰੀ ਭੇਜ ਵਾਲੇ ਦਾ ਪ੍ਰਭੂ ਕਰਦਾ ਹੈ ਇਸ ਵਾਸਤੇ ਬਹੁਤ ਅੱਛੇ ਰੱਬ ਦੇ ਦਾਸ ਤੁਹਾਨੂੰ ਮਿਲੇ ਨੇ ਕਦੀ ਵੀ ਰੱਬ ਦੇ ਦਾਸ ਨੂੰ ਨਿਰਾਸ਼ ਨਾ ਹੋਣ ਦਿਓ ਬਲਕਿ ਖੁਸ਼ ਰੱਖੋ ਹਰ ਤਰੀਕੇ ਦੇ ਨਾਲ ਕਿਉਂਕਿ ਸੰਗਤ ਦਾ ਫਰਜ਼ ਹੈ ਕਿ ਉਹ ਰੱਬ ਦੇ ਦਾਸਾਂ ਦਾ ਮਾਣ ਕਰੇ ਸਤਨਾਮ ਮੇਰੇ ਉਹਨਾਂ ਦਾ ਸਾਥੀ ਹੋਵੇ ਸੋ ਖੁਦਾ ਬਰਕਤ ਬਖਸ਼ੇ ਗੱਲਾਂ ਬਹੁਤ ਨੇ ਮਨ ਭਰਿਆ ਹੋਇਆ ਲੇਕਿਨ ਹੁਣ ਸਭਾ ਜਾ ਕੇ ਮਿਲਦਾ ਮੈਂ ਇਸ ਦੇ ਨਾਲ ਆਪਣਾ ਸਥਾਨ ਲੈਂਦਾ ਆਈ ਹੋਈ ਸਾਰੀ ਸੰਗਤ ਦਾ ਭੈਣਾਂ ਭਾਈਆਂ ਦਾ ਬਸ ਸਰਵਾਨਾ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ ਆਪਣੇ ਨਾਲ ਕੀ ਸਮਾਂ ਕੱਢਿਆ ਗੋਡ ਬਲੈਸ ਯੂ ਪ੍ਰਭੂ ਆਸ਼ੀਰਵਾਦ ਅਗੇ ਮੇਰੇ ਪਿਆਰੇ ਪ੍ਰਭੂ ਜੋ ਵੀ ਤੇਰੇ ਬੱਚੇ ਨੇ ਮੇਰੇ ਪਿਆਰੇ ਤੁਹਾਡੇ
आइए इसे सारा हालेलुया हालेलुया जमीन आसमान के मालिक अनुग्रहकारी सर्वशक्ति खुदावो दया के सालों थोड़ा धन्यवाद करते हैं ਤੁਹਾਡੀ ਬਾਣੀ ਚ ਲਿਖਿਆ ਇੱਕ ਦੂਜੇ ਦੀ ਪ੍ਰਾਰਥਨਾ ਮੈਂ ਤੁਹਾਡਾ ਦਾਸ ਤੁਹਾਡਾ ਪੁੱਤ ਜੀ ਇਹਨਾਂ ਤੁਹਾਡੇ ਪ੍ਰੇਮੀ ਬੱਚਿਆਂ ਦੇ ਲਈ ਪ੍ਰਾਰਥਨਾ ਕਰਨੀ ਚਾਹੁੰਦਾ ਸਭ ਤੋਂ ਲੱਗ ਕੇ ਪੈਰ ਤੱਕ ਹਰ ਤਰ੍ਹਾਂ ਦੀ ਬਿਮਾਰੀ ਦੁੱਖ ਰੋਗ ਜੋੜਾਂ ਦੀਆਂ ਦਰਦਾਂ ਲਾਇਲਾਜ ਬਿਮਾਰੀਆਂ ਦੁਸ਼ਟ ਆਤਮਾ ਦਾ ਪਹਿਰਾ ਦਬਾਅ ਪੈਂਦਾ ਜਾਂ ਖੇਡ ਆਉਂਦੀ ਹੈ ਯਿਸੂ ਦੇ ਨਾਮ ਵਿੱਚ ਇਹਨਾਂ ਦੇ ਜੀਵਨਾਂ ਤੋਂ ਦੂਰ ਹੋ ਜਾਏ ਔਰ ਸਭ ਦੇ ਸਭ ਪ੍ਰਭੂ ਯਿਸੂ ਤੁਹਾਡੇ ਜ਼ਿੰਦਾ ਨਾਮ ਨਾਲ ਚੰਗੇ ਹੋ ਜਾਣ ਜੋ ਬੇਰਜ਼ਗਾਰ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਵਿੱਚ ਉਹਨਾਂ ਦੇ ਲਈ ਰੁਜ਼ਗਾਰ ਮੁਹੱਈਆ ਹੋਵੇ ਪ੍ਰਭੂ ਜੀ ਜੋ ਬੇ ਔਲਾਦ ਨੇ ਯਿਸੂ ਦੇ ਨਾਮ ਵਿੱਚ ਔਲਾਦ ਵਾਲੇ ਹੋ ਜਾਣ ਮਾਵਾਂ ਨੂੰ ਪੁੱਤ ਮਿਲੇ ਭੈਣਾਂ ਨੂੰ ਵੀਰ ਮਿਲੇ ਕੰਮ ਕਰੇ ਰਾਜ ਜਿਨ੍ਹਾਂ ਕੋਲ ਤਾਰਨੀ ਪ੍ਰਭੂ ਤੁਹਾਡੇ ਨਾਮ ਵਿੱਚ ਅੱਜ ਮੰਗਦੇ ਆ ਉਹਨਾਂ ਕੋਲ ਅੱਛਾ ਘਰ ਮਿਲੇ ਪ੍ਰਭੂ ਜੀ ਜੋ ਬੱਚੇ ਸ਼ਾਦੀ ਦੇ ਲਾਇਕ ਨੇ ਪ੍ਰਭੂ ਉਹਨਾਂ ਦੇ ਲਈ ਅੱਛੇ ਘਰ ਬਾਰ ਮਾਰ ਦਾ ਇੰਤਜ਼ਾਮ ਹੋਵੇ ਪ੍ਰਭੂ ਜੀ ਮਾਂ ਬਾਪ ਦੀ ਕਿਰਪਾ ਕਰਨਾ ਪ੍ਰਭੂ ਜੀ ਉਹਨਾਂ ਦੀ ਚਿੰਤਾ ਨੂੰ ਦੂਰ ਕਰਨਾ ਮੇਰੇ ਰਾਜ ਦਾ ਆਤਮਾ ਨੂੰ ਕੀਆ ਸਭ ਤੋਂ ਲੱਗ ਕੇ ਪੈਰ ਤੱਕ ਹਰ ਤਰ੍ਹਾਂ ਦੀ ਬਿਮਾਰੀ ਪ੍ਰਭੂ ਯਿਸੂ ਦੇ ਜ਼ਿੰਦਾ ਨਾਮ ਨਾਲ ਦੂਰ ਹੋ ਜਾਏ ਹਾਲੇਲੂਯਾ ਸਭ ਨੂੰ ਸ਼ਿਫਾ ਦਾ ਤੁਸੀਂ ਮਿਲੇ ਪ੍ਰਭੂ ਅੱਜ ਕੋਈ ਵੀ ਤੁਹਾਡੇ ਦਬਾਅ ਤੋਂ ਖਾਲੀ ਨਾ ਜਾਏ ਪ੍ਰਭੂ ਯਿਸੂ ਦੇ ਨਾਮ ਵਿੱਚ ਆਮੀਨ ਆਮੀਨ ਸਭ ਤਾਲੀ ਕਰ ਪ੍ਰਭੂ ਦਾ ਧੰਨਵਾਦ ਜਸਮਾਨ ਤੇ ਹੈ ਤੁਹਾਡਾ ਨਾਮ ਪਾਕ ਬਣਾ ਜਾਏ ਤੁਹਾਡਾ ਰਾਜ ਆਵੇ ਤੁਹਾਡੀ ਮਰਜ਼ੀ ਜਿਸ ਤਰ੍ਹਾਂ ਸੁੱਚ ਪੂਰੀ ਹੁੰਦੀ ਹੈ ਜ਼ਮੀਨ ਤੇ ਵੀ ਹੋਵੇ ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਬਖਸ਼ ਦਿਓ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਾਂ ਨੂੰ ਮਾਫ਼ ਕਰਦੇ ਹਾਂ ਸਾਡੇ ਕਸੂਰ ਸਾਨੂੰ ਮਾਫ਼ ਕਰੋ ਸਾਨੂੰ ਬੈਸ ਨਾ ਪਾਓ ਸਭ ਪ੍ਰੇਮ ਤੋਂ ਬਚਾਓ ਬਹੁਤ ਆ
आपके प्रभु के नाम की बात करते हैं पिता, तेरा शुक्र करता हूँ प्रभु, तेरी तारीफ करता हूँ, तुझे महिमा देता हूँ, तुझे स्तुति देता हूँ पिता, तू ही आदर महिमा के योग है, तू ही स्तुति के योग है, तू ही आराधना के योग है पिता, तेरे चरण चुनते हैं पिता, तेरे चरण में अपना सर रखते हैं पिता परमेश्वर, तुझे लाखों करोड़ों धन्यवाद तेरा धन्यवाद करता हूँ, तू ही महान परमेश्वर है पिता, तेरे जैसा कोई है ना, धरती स्वर्ग में तेरे जैसा कोई है, तू ही इकलौता जो खुदा को का भविष्य है, दाऊद का मूल है, तू मूर्ति की घोड़ा है, और उसकी घोड़ों को तोड़ने के लिए जयवंत किया गया था, प्रभु जी मैं तेरा शुक्र करता हूँ, तेरा धन्यवाद करता हूँ, तू ही की आवाज़ थी जो उसे बातें कर रहा था, मेरे पीछे मुड़ के देखा, सात सोने की दीपकों के बीच में एक मनुष्य सा शरीफा खड़ा है, जिसके सिर के बाद सफेद मूंग की नाई और पानी की तरह चमक रहे हैं, उसकी आंखें आग की ज्वाला की तरह है, उसका मुख सूर्य की प्रकाश की तरह है, उसने ऊपर से लेकर नीचे तक सफेद वस्त्र पहना हुआ है, उसकी छाती में सोने का पटका है, हालेलुया, उसके मुंह से दो दही तलवार निकलती है, उसकी आंखों में सात तारे हैं, हालेलुया, उसके पैर चौके पीतल के समान है, जिस तरह आग में तपाया हुआ पीतल है, हालेलुया, Thank you.
ਸੋ ਇਸ ਪਿਆਰ ਦੇ ਲਈ ਇਸ ਆਦਰ ਦੇ ਲਈ ਮੈਂ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਸੋ ਉਹ ਮਹਾਨ ਪਰਮੇਸ਼ਵਰ ਕਿਰਪਾ ਕਰਨ ਵਾਲਾ ਤਿਆਰ ਹੋਏ ਵਫ਼ਾਦਾਰ ਹੈ, ਉਹਦੀ ਵਫ਼ਾਦਾਰੀ ਸਾਡੇ ਨਾਲ ਹੈ, ਪੀੜ੍ਹੀ ਦਰ ਪੀੜ੍ਹੀ ਸਹਾਇਤਾ ਕਰਦਾ। ਉਹਨੇ ਸਾਡੇ ਬਜ਼ੁਰਗਾਂ ਦੀ ਸਹਾਇਤਾ ਕੀਤੀ, ਸਾਡੀ ਸਹਾਇਤਾ ਕਰ ਰਿਹਾ, ਸਾਡੀ ਆਉਣ ਵਾਲੀ ਸੰਤਾਨ ਦੀ ਸਹਾਇਤਾ ਕਰੇਗਾ, ਇਹ ਸਾਡਾ ਵਿਸ਼ਵਾਸ ਹੋਣਾ ਚਾਹੀਦਾ। ਸੋ ਪ੍ਰਭੂ ਬਰਕਤ ਦੇ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਮਲੇਸ਼ੀਆ ਵੱਲੋਂ ਆਪ ਸਭ ਦਾ ਦਿਲ ਤੋਂ ਸ਼ੁਕਰਗੁਜ਼ਾਰ ਹੈ। ਪ੍ਰਭੂ ਸਭ ਬਰਕਤ ਦੇ, ਧੰਨਵਾਦ। ਪਲੀਜ਼ ਬੈਠ ਜਾਈ। Thank you.
ਕਰੋ ਔਰ ਉਹਨਾਂ ਨੂੰ ਸਿਖਾਓ ਜਿਹੜੀਆਂ ਗੱਲਾਂ ਤੁਹਾਨੂੰ ਹੁਕਮ ਦਿੱਤਾ ਉਹਨਾਂ ਨੂੰ ਸਿਖਾਓ ਪਿਆਰੇ ਭੈਣ ਭਾਈਓ ਪ੍ਰਭੂ ਯਿਸੂ ਮਸੀਹ ਦੇ ਵੱਲੋਂ ਇਹ ਹੁਕਮ ਹੈ ਬਾਪਾ ਉਹਨਾਂ ਨੂੰ ਚੇਲੇ ਬਣਾਓ ਪੁੱਤਰ ਬਾਈਬਲ ਵਿੱਚ ਕਿਤੇ ਨਹੀਂ ਲਿਖਿਆ ਕਿ ਜਾ ਕੇ ਉਹਨਾਂ ਨੂੰ ਈਸਾਈ ਬਣਾਓ ਜਾਂ ਸਿੱਖ ਬਣਾਓ ਜਾਂ ਮੁਸਲਮਾਨ ਬਣਾਓ ਜਾਂ ਹਿੰਦੂ ਬਣਾਓ ਕਿਤੇ ਲਿਖਿਆ ਬੋਲੋ ਨਹੀਂ ਲੇਕਿਨ ਲੋਕ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਮਹੱਤਵ ਦਿੰਦੇ ਨੇ ਕਈ ਵਾਰੀ ਲੋਕਾਂ ਨੂੰ ਧਰਮ ਪਰਿਵਰਤਨ ਕਰਵਾਉਂਦੇ ਨੇ ਮੈਂ ਕਈ ਵਾਰੀ ਇਤਿਹਾਸ ਲਿਆ ਸੀਗਾ ਹਾਲੇ
ਸਾਰੇ ਨੇ ਕਰੋ ਸੇਵਾ ਦਾ ਇਸ ਤਰ੍ਹਾਂ ਕੇ ਦਾ ਸੇਵਾ ਦਾ ਮੌਕਾ ਹੁੰਦਾ ਕਈ ਵਾਰੀ ਬਹੁਤ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਨੇ ਤੁਸੀਂ ਨੂੰਹ ਦੀ ਕਿਸ਼ਤੀ ਦਾ ਹਾਲ ਪੜਿਆ ਹੋਏਗਾ ਸੁਣਿਆ ਹੋਏਗਾ ਜਦੋਂ ਨੂੰਹ ਦੀ ਕਿਸ਼ਤੀ ਸੀ ਪਰਮੇਸ਼ਰ ਨੇ ਨੂੰਹ ਕਿਹਾ ਨੂੰ ਕਿਸ਼ਤੀ ਤਿਆਰ ਕਰ ਉਸਨੇ ਕਿਸ਼ਤੀ ਤਿਆਰ ਕਰਨੀ ਸ਼ੁਰੂ ਕੀਤੀ ਪਰਿਕਰ ਮੈਂ ਹਰ ਇੱਕ ਚੀਜ਼ ਦਾ ਜੋੜਾ ਜੋੜਾ ਤੇਰੇ ਕੋਲ ਲੈ ਕੇ ਆਇਆ ਜਦੋਂ ਜਲ ਪਰਵਾਈ ਪਤੀ ਨਾਮ ਸੇਵਾ ਭਾਗਾ ਤੇ ਪੜ੍ਹ ਲਓ ਕੀ ਹੋਇਆ ਚਲੋ ਜੇ ਮੰਨ ਲਓ ਦੁੱਧ ਦੇਣ ਵਾਲੇ ਜਾਨਵਰ ਕੀ ਹੈ ਇੱਕ ਗਾਂ ਸੀ ਇੱਕ ਮੱਝ ਸੀ ਇੱਕ ਬੱਕਰੀ ਸੀ ਹੈਨਾ ਬੋਲੋ ਇਵੇਂ ਹੈ ਅਤੇ ਚੌਥੀ ਵਿਚਾਰੀ ਪੇਟ ਲਾ ਲਓ ਪੇਟ ਤਾਂ ਵੈਸੇ ਛੋਟੇ ਕੁੱਤੇ ਦੀ ਹੈਨਾ ਇੱਕੋ ਹੀ ਮੁਰਗੀ ਸੀ ਇੱਕ ਮੁਰਗੀ ਇੱਕ ਹੀ ਹਿੱਕਾ ਦਿੰਦੀ ਹੋਰ ਬਹੁਤ ਸਾਰੇ ਜਾਨਵਰ ਸੀ ਹਾਥੀ ਸੀ ਘੋੜੇ ਸੀ ਉੱਠ ਸੀ ਗਧੇ ਸੀ ਬੈਲ ਸੀ ਸੋ ਮੈਂ ਤੇਰਾ ਦਾਸ ਹੁੰਦਾ ਪਿਆ ਤੇਰੇ ਸਾਰੇ ਦਾਸਾਂ ਦੇ ਨਾਲ ਸਾਰੀ ਸੰਗਤ ਦੇ ਨਾਲ ਮਿਲ ਕੇ ਪ੍ਰਭੂ ਜੀ ਇਸ ਜੋੜੇ ਦੇ ਲਈ ਪ੍ਰਭੂ ਜੀ ਤੇਰੇ ਦਾਸ ਪਾਸ ਜੀਵਨ ਲਾਭ ਦੇ ਲਈ ਔਰ ਪ੍ਰਭੂ ਜੀ ਇਸ ਫੈਮ ਦੇ ਲਈ ਮਿਹਨਤ ਦੇ ਲਈ ਪ੍ਰਭੂ ਤੁਹਾਡੇ ਹਜ਼ੂਰ ਚ ਦੁਆਏ ਖੈਰ ਮੰਗਦੇ ਆ ਪ੍ਰਭੂ ਸਭ ਤੋਂ ਪਹਿਲਾਂ ਇਹਨਾਂ ਦੀ ਤੰਦਰੁਸਤੀ ਦੇ ਲਈ ਇਹਨਾਂ ਦੇ ਉੱਪਰ ਦੀ ਰਾਜਗੀ ਦੇ ਲਈ ਇਹਨਾਂ ਦੇ ਪਿਆਰ ਮੁਹੱਬਤ ਦੇ ਲਈ ਤੁਹਾਡੇ ਹਜ਼ੂਰ ਚ ਵਿਆਹ ਕਰ ਦੇ ਸਵਰਗ ਹੱਥ ਲਾ ਕੇ ਆਪਣੀ ਕੋਈ ਰਾਤ ਮਗਰ ਛੂ ਹਰ ਰੋਗ ਬਿਮਾਰੀ ਬਾਬਾ ਯੇਸ਼ੂ ਦੇ ਨਾਮ ਵਿੱਚ ਛੱਡ ਜਾਏ ਪਵਿੱਤਰਤਾ ਦਾ ਜੀਵਨ ਦੇ ਨਾਮ ਪ੍ਰਭੂ ਇੱਕ ਦੂਸਰੇ ਪ੍ਰਤੀ ਵਫਾਦਾਰ ਹੈ ਤੇਰੀ ਸੇਵਾ ਕਰਨ ਪ੍ਰਭੂ ਸੰਗਤ ਦੀ ਸੇਵਾ ਕਰਨ ਪ੍ਰਭੂ ਜੀ ਮੇਰਾ ਸ਼ੁਕਰ ਕਾਮ ਜਾ ਕਰਨਾ ਪਿਛਲੇ 20 ਸਾਲ ਵਿੱਚ ਉਹਨਾਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਆਉਣ ਵਾਲੇ ਸਾਰਾ ਜਨ ਨੂੰ ਸੰਭਾਲ ਕੇ ਰੱਖਣਾ ਔਰ ਗੁਰੂ ਦਾ ਅਭਿਮਾਨ ਲਿਖਿਆ ਤੁਸੀਂ ਪੀੜ੍ਹੀ ਦਰ ਪੀੜ੍ਹੀ ਸਹਾਇਤਾ ਕਰਦੇ ਇਹਨਾਂ ਦੀ ਕਿਰਪਾ ਕਰਨਾ ਇਹਨਾਂ ਦੇ ਬੱਚਿਆਂ ਦੀ ਕਿਰਪਾ ਕਰਨਾ ਪ੍ਰਭੂ ਬੱਚੇ ਦਿੱਤੇ ਨੇ ਉਮਰ ਦਰਾਜ ਕਰਨਾ ਹਰ ਰੋਗ ਬਿਮਾਰੀ ਗਵਾ ਤੋਂ ਬਚਾਉਣਾ ਬੱਚੇ ਤੇਰੇ ਪ੍ਰੇਮੀ ਹੋਣ ਤੇਰੇ ਪੈਰ ਚੱਕ ਕੇ ਜੀਵਨ ਨੂੰ ਮਸਤ ਕਰਨ ਔਰ ਗੁਰੂ ਤੁਹਾਡੀਆਂ ਖੁਸ਼ੀਆਂ ਬਰਕਤਾਂ ਇਸ ਦਰਬਾਰ ਵਿੱਚ ਇਹ ਸੰਗਤ ਵਿੱਚ ਬਣੀਆਂ ਰਹਿਣ ਸਾਰੀ ਕਲੀਸਿਆ ਤੁਹਾਡੀ ਕਿਰਪਾ ਹੋਵੇ ਇਹ ਸਾਰੀ ਪ੍ਰਾਪਤ ਸਾਡੇ ਰੂਪੀ ਦਾਤਾ ਪ੍ਰਭੂ ਯੇਸ਼ੂ ਜੀ ਦੇ ਨਾਮ ਚ ਮੰਗਦੇ ਹਾਂ ਆਮੀਨ।